जस टीवी देख रहे हो तुसी, मैं केपी सिंह टू द पॉइंट तुहाडा सब दा स्वागत करता। सुप्रीम कोर्ट के खेती कानून के मामले में जिहड़ियां पटीशनस पईयां सीगियां उन्हां ते सुनवाई शुरू हो चुकी है। इस तो पहलां भी सुनवाई हुई सी, पर हुण जिस तरीके नाल सुप्रीम कोर्ट एक्शन विच है उस दे नाल केंद्र सरकार लई औखा हो गया ते किसान जथेबंदियां नूं जिस तरीके नाल सवाल जवाब किए जाणगे, किसान जथेबंदी दा पक्की होवेगा, सारे सवाल जवाब सुप्रीम कोर्ट पुछ रही है। सुप्रीम कोर्ट दे विच जिस तरीके नाल केंद्र सरकार ने अपना पक्ष रख्या उस तो सुप्रीम कोर्ट नाराज़ नज़र आई है। ये नाराज़ किन्नी नज़र आई है ये अपने आप में बड़ा सवाल है। खेती कानूनों होल्ड करने वाल जिहड़ा इशारा किया गया जां खेती कानूनों ते रोक लगाउण वाल जिहड़ा इशारा किया गया उसका मतलब की हुंदा है, यह सब कुछ समझने की कोशिश की जाएगी। किसान जथेबंदियां की ज्वाइंट कमेटी बनाने के हक में ने, यह सारे सवाल जवाब होने के साडा सवाल एको होगा महत्वपूर्ण कि सुप्रीम कोर्ट को संकट का हल है। सुप्रीम कोर्ट के जड़े किसान वकील से उन्होंने किस तरीके आपका पक्ष रखा पहले वो सुन लिया। किसान जो किसान संगठन है वो लोग कमेटी में जाना चाहते हैं, कमेटी में जाएंगे, उनकी क्या शर्तें होंगी। अब सरकार अटॉर्नी जनरल का किसानों की एक ही मांग होती है कि ये कानून खत्म होने चाहिए। अगर किसानों की, मैं कहता हूं, मैंने सुप्रीम कोर्ट में कहा कि अगर किसानों की मांग है कि ये कानून खत्म होने चाहिए और आप कह रहे हैं किसानों के हित के कानून है, तो ये कानून क्यों नहीं खत्म हो रहे हैं? क्यों नहीं 8 बार वार्ताएं हो चुकी कानून खत्म? ऐसा नहीं है, ऐसा नहीं, इतिहास में कानून कभी खत्म नहीं हुए। वर्तमान सरकार ने भी 200 कानून जिनकी उपयोग नहीं थी, 200 कानून इस वर्तमान सरकार ने पिछले कार्यकाल से अब तक 200 कानून खत्म किए हैं जिनकी उपयोगिता नहीं थी। अगर इसकी उपयोगिता नहीं, कैसे 2001 च कीता, 2002 च ओ कीता, ओ कहंदे 2001 ते 2 च की कीता ओना सानू दसो, तुसी आ हुण 2020 च पास कीता, इतों पहला की कीता ए दसो। इहदा सरकार कोले कोई जवाब नहीं सी, पहली गल। दूजी गल, उहने सरकार नूं कहा कि तुसी इहनूं बड़ा लंबा खिंच रहे हो, भी उत्थे औरतां ते बच्चे बैठे आ, ਵਿੱਚੋਂ ਉੱਥੇ ਕਈ ਡੈਥ ਵੀ ਹੋ ਗਈਆਂ, ਉੱਥੇ ਦੇ ਹਾਲਤ ਠੀਕ ਨਹੀਂ, ਅਤੇ ਵੀ ਸੁਪਰੀਮ ਕੋਰਟ ਨੇ ਕਿਹਾ ਸਾਨੂੰ ਬਹੁਤ ਫਿਕਰ ਆ। ਵੱਡਾ ਸਵਾਲ ਇਸ ਡਿਬੇਟ ਵਿੱਚ ਜਿਹੜਾ ਪੁੱਛਿਆ ਜਾਵੇਗਾ, ਵੱਡਾ ਸਵਾਲ ਅਸੀਂ ਇਹ ਪੁੱਛਾਂਗੇ ਖੇਤੀ ਕਾਨੂੰਨਾਂ 'ਤੇ ਸੁਪਰੀਮ ਕੋਰਟ ਦੇ ਐਕਸ਼ਨ 'ਤੇ ਕੇਂਦਰ ਸਰਕਾਰ ਦਾ ਰਿਐਕਸ਼ਨ ਕੀ ਹੋਵੇਗਾ। ਇਸ ਸਵਾਲ 'ਤੇ ਬਹਿਸ ਹੋਵੇਗੀ, ਪੈਨਲ ਸਾਡਾ ਮੌਜੂਦ ਹੈਗਾ, ਉਹਨਾਂ ਤੁਹਾਡਾ ਤਾਰੁਫ ਕਰਾ ਰਿਹਾ। ਰਾਜਵਿੰਦਰ ਸਿੰਘ ਬੈਂਸ ਪੰਜਾਬ ਅਤੇ ਹਰਿਆਣਾ ਹਾਈਕੋਰਟ ਦੇ ਸੀਨੀਅਰ ਐਡਵੋਕੇਟ ਨੇ, ਜਿਹੜੀਆਂ ਪੰਜਾਬ ਸਰਕਾਰ ਨੇ खेती कानून के सोध की उन्होंने भी इन्हों की भूमिका रही है। बैंस साहब तो समझने की कोशिश करेंगे सुप्रीम कोर्ट के जी प्रोसीडिंग है उनका मतलब होंगे की है। बैंस साहब थोड़ा बहुत स्वागत है सर। शुक्रिया। कुलदीप सिंह धालीवाल भारतीय जनता पार्टी के बुलाए है, ये सूबा सकत्र ने पंजाब किसान BJP किसान मोर्चा से नौजवान आगू है। कुलदीप सिंह धालीवाल तो समझने की कोशिश करा कि अज के इस पूरे मामले की इन्ना प्रतिक्रम है। धालीवाल साहब बहुत स्वागत है थोड़ा भी। डॉक्टर पहला गर्ग एक्टिविस्ट के तौर पर इन्हों जाने जाता है, सबका रजिस्टर ने पाफरी यूनिवर्सिटी ऑफ हेल्थ साइंसिज़ से पंजाब बचाओ काफिला जिहड़ा वो बड़े लंबे समय तो उन्होंने शुरू किया, उन्होंने शख्सियतों में शामिल है जिन्हों खेती कानून बारे बहुत पहला समझ आ गई सी, जिन्हों बारे सरकार अक्सर कहती है कि ये बहुत समझने औखे है, इन्होंने बारे समझ नहीं हैगी कि, पर डॉक्टर गर्ग उन्होंने शख्सियतों में शुमार है जिन्होंने पहला खेती कानून बारे मुहिम शुरू करती सी। डॉक्टर गर्ग तुहाडा बहुत स्वागत है सर। शुक्रिया। सब तो पहला सवाल धालीवाल साहब तुहानू करना चाहूँगा। धालीवाल साहब जी, बतौर BJP वर्कर तुहानू सुप्रीम कोर्ट ते जिहड़ी अज उत्थे एक्ट किया गया, रिएक्ट किया गया, अज की महसूस हो रहा? देखो, अज जो भी मानयोग सुप्रीम कोर्ट ने सरकार नू कहा है ओहो सारियां चीजां साडी सरकार तां पहले ही हाथ जोड़ के सिर झुका के काम करदी नीति ते काम कर रही है, और जो भी हुक्म मानयोग सुप्रीम कोर्ट देणगे उस नू सरकार मन्नेगी। ਇਹ ਤਾਂ ਗੱਲ ਉਹਨਾਂ ਲੋਕਾਂ ਵਾਸਤੇ ਆ, ਸਵਾਲ ਉਹਨਾਂ ਲੋਕਾਂ ਵਾਸਤੇ ਆ ਜਿਹੜੇ ਕਹਿੰਦੇ ਸੁਪਰੀਮ ਕੋਰਟ ਕੋਈ ਵੀ ਸਾਨੂੰ ਜਿਹੜਾ ਹੈਗਾ ਆਰਡਰ ਦੇ ਦੇਣ, ਅਸੀਂ ਨਹੀਂ ਮੰਨਣਾ, ਸਾਡੀ ਤਾਂ ਇੱਕੋ ਹੀ ਗੱਲ ਹੈ ਕਿ ਜਿਹੜੇ ਕਾਨੂੰਨ ਆ ਉਹ ਵਾਪਸ ਲੈ ਜਾਣ। ਤੋਂ ਮਾਨਯੋਗ ਸੁਪਰੀਮ ਕੋਰਟ ਜੋ ਵੀ ਕੋਈ ਫੈਸਲਾ ਕਰਨਗੇ ਸਰਕਾਰ ਤਾਂ ਬਾਅਦ ਲਈ ਉਸ ਨੂੰ ਮੰਨਣ ਨੂੰ ਤਿਆਰ ਹੈ। ਚਲੋ, ਸੁਪਰੀਮ ਕੋਰਟ ਨੇ ਬਹੁਤ ਔਖੇ ਅਤੇ ਸਖ਼ਤ ਸ਼ਬਦਾਂ ਦੀ ਵਰਤੋਂ ਕੀਤੀ, ਮੈਂ ਨਾ ਮੈਨੂੰ ਸਖ਼ਤ ਸ਼ਬਦ ਆਉਂਦੇ ਆ ਨਾ ਔਖੇ ਸ਼ਬਦ ਆਉਂਦੇ ਆ, ਅੱਜ ਸ਼ਰਮ ਮਹਿਸੂਸ ਹੋ ਰਹੀ ਹੈ ਧਾਲੀਵਾਲ ਸਾਹਿਬ ਜੋ ਸੁਪਰੀਮ ਕੋਰਟ ਨੇ ਟਿੱਪਣੀਆਂ ਕੀਤੀਆਂ? ਦੇਖੋ, ਜੋ ਵੀ ਮਾਨਯੋਗ ਸੁਪਰੀਮ ਕੋਰਟ ਨੇ ਟਿੱਪਣੀਆਂ ਕੀਤੀਆਂ ਉਸ ਦੇ ਵਿੱਚ ਸਾਡੇ ਜਿਹੜੇ ਸਰਕਾਰ ਦੇ ਐਡਵੋਕੇਟ ਜਨਰਲ ਆ ਉਹਨਾਂ ਨੇ ਜਵਾਬ ਦਿੱਤਾ ਜਾ ਕੇ, ਤਾਂ ਉਹ ਸੁਪਰੀਮ ਕੋਰਟ ਦੀ ਕਾਰਵਾਈ ਜਾਂ ਮਾਨਯੋਗ ਸੁਪਰੀਮ ਕੋਰਟ ਦੀ ਕਾਰਵਾਈ ਦਾ ਹਿੱਸਾ ਹੈ। ਉਸ 'ਤੇ ਟਿੱਪਣੀ ਕਰਨਾ ਕੋਈ ਵੀ ਜਿਹੜਾ ਹੈਗਾ ਉਹ ਮੇਰਾ ਕੋਈ ਹੱਕ ਨਹੀਂ ਬਣਦਾ ਵੀ ਮੈਂ ਉਸ 'ਤੇ ਜਾ ਕੇ ਕੋਈ ਟਿੱਪਣੀ ਕਰਾਂ।
शर्म भी महसूस नहीं हो रही धारीवाल साहब जो सुप्रीम कोर्ट ने किया कि ठीक लग्या चंगा किया सुप्रीम कोर्ट ने केंद्र सरकार जी झाड़ पाई है? देखो जो क्या मैं तो पहले ही कहा भी जो भी माणयोग असी जो भी माणयोग सुप्रीम कोर्ट ने कहा असी तो हाथ जोड़ के सिर झुका के प्रधानमंत्री जी का तुसी शायद सुनिया ना होवे वो वीडियो कि हाथ जोड़ के सिर झुका के मन रहे असी तो कोई फर्क नहीं उन्हें असी तो कुछ भी नहीं सुनिया धारीवाल साहब पर जो तुसी सुनिया सर तुसी उनते भी टिप्पणी नहीं करना चाह रहे? नहीं मैं टिप्पणी करती कि असी माणयोग सुप्रीम कोर्ट का जो हुक्म होएगा हाथ जोड़ के सिर झुका। चलो एक टिप्पणी आ रही है कि तुसी किसान जथेबंदियों अठ बैठकों के मूर्ख बनाते रहे बेवकूफ बनाते रहे पहला ही तुसी सुप्रीम कोर्ट के जरिए कोई हल कढ़ना चाह रहे थे एक कमेंट आ रहा इहदा कोई जवाब दोगे धारीवाल साहब? नहीं असी पहला भी जो गल की देखो किसान जथेबंदियों कोई भी उन्होंने ऑप्शन है कोई भी मंग है सारिया मंगा मनने नूं तैयार है और पहले दिन तो ही मंगने नूं तैयार है ठीक है वह तो वो जो एक गल मनी जाती है उस तो बाद अगली गलते चले जाते उस तो बाद अगली गलते चले जाते चलो मैं लगता तो किसान जथेबंद की डिमांड बारे नहीं पता है मैं लगता तो किसान जथेबंद की डिमांड बारे नहीं पता धारीवाल साहब मैं वापस आऊंगा तुम्हारे को राजविंदर सिंह बैंस बैंस साहब सुप्रीम कोर्ट जो इस तरीके सख्त टिप्पणियां करता है तो एक पब्लिक के एक परसैप्शन बिल्डिंग होंगी है एक मैसेज आता एक सुनेहा जाता है कि सुप्रीम कोर्ट बड़ी सख्त है जी तुम तो बैंस साहब रोज़ प्रोसीडिंग पार्टीसपेट करते हो सुप्रीम कोर्ट बहुत सख्त नजर आई हालांकि जिहड़ियां ओरल ऑब्जर्वेशन होंदियां उहदा कोई ज्यादा मतलब नहीं होंदा जब तक ऑर्डर नहीं आउंदा बिल्कुल ठीक है हले कल आना है मगर जिहड़ियां ओरल ऑब्जर्वेशन कोर्ट दे विचों रिपोर्टर्स ने रिपोर्ट कीतियां वो सर्टनली सरकार ते रुख वाल उन्होंने कहा कि सरकार ने शर्म आनी चाहिए है कि तुसी कोई सीरीयसली नैगोशिएशन नहीं कीतियां तुसी कोई कोशिश नहीं कर रहे एजिटेशन नूं खत्म करन लई ਤੁਸੀਂ ਹਰ ਆਲਮੋਸਟ ਸਾਰਿਆਂ ਹੀ ਪੱਖਾਂ ਤੋਂ ਜਿਹੜਾ ਇੱਕ ਘੰਟੇ ਦੀ ਸੁਣਵਾਈ ਦੇ ਵਿੱਚ ਤਕਰੀਬਨ ਸਰਕਾਰੀ ਵਕੀਲ ਅਤੇ ਐਡਵੋਕੇਟ ਜਨਰਲੀ ਐਟ ਦਾ ਰਿਸੀਵਿੰਗ ਐਂਡ ਸੀ ਓਬਜ਼ਰਵੇਸ਼ਨ ਜੋ ਸੁਪਰੀਮ ਕੋਰਟ ਨੇ ਦਿੱਤੀ ਉਹਨਾਂ ਨੇ ਕਿਹਾ ਕਿ ਤੁਹਾਨੂੰ ਛੁੱਟੀਆਂ ਤੋਂ ਪਹਿਲਾਂ ਅਸੀਂ ਕਿਹਾ ਸੀ ਕਿ ਤੁਸੀਂ ਆਪ ਹੀ ਰੋਕ ਦਿਓ ਇੰਪਲੀਮੈਂਟੇਸ਼ਨ ਇੰਨੀ ਤੁਹਾਨੂੰ ਜਲਦੀ ਕੀ ਹੈ ਤੁਸੀਂ ਉਹ ਵੀ ਨਹੀਂ ਰੋਕੀ ਤੁਸੀਂ ਸਾਨੂੰ ਇਹ ਵੀ ਨਹੀਂ ਦੱਸਿਆ ਕਿ ਰੋਕਾਂਗੇ ਜਾਂ ਨਹੀਂ ਰੋਕਾਂਗੇ ਹੁਣ ਸਾਨੂੰ ਹੀ ਉਹ ਕੰਮ ਕਰਨਾ ਪਏਗਾ ਔਰ ਸਪਸ਼ਟ ਕਰਤਾ ਸੁਪਰੀਮ ਕੋਰਟ ਨੇ ਕਿ ਅਸੀਂ ਨਹੀਂ ਕਹਾਂਗੇ ਉਹਨਾਂ ਨੇ ਬਾਰ ਬਾਰ ਕਿਹਾ ਕਿ ਤੁਸੀਂ ਕਿਸਾਨਾਂ ਨੂੰ ਕਹੋ ਕਿਸਾਨਾਂ ਨੂੰ ਕਹੋ ਕਿ ਉਹ ਰਿਪਬਲਿਕ ਡੇ 'ਤੇ ਕੋਈ ਡਿਸਟਰਬੈਂਸ ਨਹੀਂ ਕਰੋ ਸੁਪਰੀਮ ਕੋਰਟ ਕਹਿੰਦਾ ਕਿ ਅਸੀਂ ਨਹੀਂ ਕਰਾਂਗੇ ਅਸੀਂ ਸਟੇ ਵੀ ਕਰ ਦਾਂਗੇ ਸਰਕਾਰ ਕਿਸਾਨਾਂ ਦਾ ਫਿਰ ਵੀ ਹੱਕ ਹੈ ਕਿ ਉਹ ਪ੍ਰੋਟੈਸਟ ਜਾਰੀ ਰੱਖ ਸਕਦੇ ਨੇ ਕਿਉਂਕਿ ਜਿਹੜਾ ਲੋਕਤੰਤਰ ਵਿੱਚ ਪ੍ਰੋਟੈਸਟ ਦਾ ਹੱਕ ਹੈ ਉਹਨੂੰ ਅਸੀਂ ਕੋਈ ਇੰਪ੍ਰੈਸ਼ਨ ਨਹੀਂ ਦੇਣਾ ਚਾਹੁੰਦੇ ਕਿ ਕੋਰਟ ਪ੍ਰੋਟੈਸਟ ਦੇ ਖਿਲਾਫ ਹੈ ਇਹ ਵਾਕਈ ਬੜੀ ਸਟਰੋਂਗ ਓਬਜ਼ਰਵੇਸ਼ਨਸ ਹੈ ਮਗਰ ਅਸੀਂ ਇੰਤਜ਼ਾਰ ਕਰਾਂਗੇ ਆਰਡਰ ਦੀਆਂ ਕਿ ਅਲਟੀਮੇਟਲੀ ਕਿਹੋ ਜਿਹੀ ਕਮੇਟੀ ਬਣਦੀ ਹੈ ਕਿਹੋ ਜਿਹਾ ਆਰਡਰ ਆਉਂਦਾ ਜਿਹੜਾ ਕਿ ਕੱਲ੍ਹ ਸੁਣਾਇਆ ਜਾਏਗਾ ਮੇਰੇ ਹਿਸਾਬ ਠੀਕ ਹੈ ਤੁਸੀਂ ਕਹਿ ਰਹੇ ਸਟਰੋਂਗ ਆਬਜ਼ਰਵੇਸ਼ਨ ਹੈ ਬੈਂਸ ਸਾਹਿਬ ਡਾਕਟਰ ਗਰਗ ਸਟਰੋਂਗ ਆਬਜ਼ਰਵੇਸ਼ਨ ਤਾਂ ਬੈਂਸ ਸਾਹਿਬ ਨੇ ਕਹਿਤੀ ਜਿਹੜੀ ਜੁਆਇੰਟ ਕਮੇਟੀ ਦਾ ਜ਼ਿਕਰ ਹੋ ਰਿਹਾ ਤੁਹਾਨੂੰ ਲੱਗਦਾ ਕਿ ਕਿਸਾਨ ਜਥੇਬੰਦੀਆਂ 'ਤੇ ਸਹਿਮਤ ਹੋਣਗੀਆਂ ਵੈਸੇ ਤਾਂ ਮੈਂ ਕਿਸਾਨ ਜਥੇਬੰਦੀਆਂ ਕੋਈ ਨੁਮਾਇੰਦਾ ਉੱਥੋਂ ਬਿਠਾਉਣਾ ਚਾਹ ਰਿਹਾ ਸੀਗਾ ਪਰ ਉਹ ਕਹਿੰਦੇ ਵੀ ਅਸੀਂ ਜ਼ਿਆਦਾ ਕੁਛ ਨਹੀਂ ਟਿੱਪਣੀਆਂ ਕਰ ਸਕਦੇ ਇਸ ਕਰਕੇ ਸਾਨੂੰ ਅੱਜ ਮਾਫੀ ਦਿਓ ਅਸੀਂ ਨਹੀਂ ਬੈਠਣਾ ਚਾਹੁੰਦੇ ਡਾਕਟਰ ਗਰਗ ਦੇਖੋ ਕੇ ਪੀ ਜੀ ਇਹ ਮੈਨੂੰ ਐਂ ਲੱਗਦਾ ਵੀ ਇੰਨਾ ਸਾਰਾ ਕੁਛ ਹੋਣ ਦੇ ਬਾਵਜੂਦ ਵੈਸੇ ਤਾਂ ਕਾਨੂੰਨ ਦੇ ਬਾਰੇ ਬੈਂਸ ਸਾਹਿਬ ਬਹੁਤ ਹੀ ਜ਼ਿਆਦਾ ਸਮਝ ਰੱਖਦੇ ਨੇ ਅਤੇ ਇਹਨਾਂ ਦੀ ਸਮਝ ਨੂੰ ਮੰਨਦੇ ਵੀ ਨੇ ਲੋਕ ਇੱਕ ਤਾਂ ਹੁੰਦਾ ਨਾ ਵੀ ਚਲੋ ਕਿਉਂਕਿ ਮੈਂ ਇੱਥੇ ਹੋਰ ਵਕੀਲ ਵੀ ਸੁਣੇ ਨੇ ਜਿਨ੍ਹਾਂ ਨੇ ਕਾਨੂੰਨ ਬਾਰੇ ਕੁਛ ਹੋਰ ਕਹੀ ਗਏ ਪਰ ਬੈਂਸ ਸਾਹਿਬ ਦੇ ਉੱਤੇ ਇਸ ਤਰ੍ਹਾਂ ਦੀ ਕੋਈ ਆਪਾਂ ਨਹੀਂ ਗੱਲ ਕਰਦੇ ਇਹਨਾਂ ਨੂੰ ਸਭ ਪਤਾ ਹੁੰਦਾ ਪਰ ਮੈਨੂੰ ਐਂ ਲੱਗਦਾ ਅਜੇ ਵੀ ਕਿਸਾਨਾਂ ਦੀ ਮੰਗ ਕੀ ਹੈ ਮੰਗ ਇਹ ਹੈ ਕਿ ਕੇਂਦਰ ਕੋਲੇ ਅਧਿਕਾਰ ਨਹੀਂ ਸੀ ਕਾਨੂੰਨ ਬਣਾਉਣ ਦਾ ਕੇਂਦਰ ਨੇ ਸੰਵਿਧਾਨ ਦੀ ਉਲੰਘਣਾ ਕਰਕੇ ਕਾਨੂੰਨ ਬਣਾਇਆ ਇਸ ਕਰਕੇ ਕਾਨੂੰਨ ਰੱਦ ਕਰੋ ਸੂਬੇ ਆਪਣਾ ਕਾਨੂੰਨ ਬਣਾਉਣ ਜਾਂ ਨਾ ਬਣਾਉਣ ਜਿਹੜੀ ਵੀ ਕੋਈ ਕਮੇਟੀ ਬਣੇਗੀ ਉਹ ਕਮੇਟੀ ਇਸ ਗੱਲ ਦੇ ਉੱਤੇ ਕੀ ਚਰਚਾ ਕਰੇਗੀ ਵੀ ਕਾਨੂੰਨ ਨਹੀਂ ਬਣਨੇ ਚਾਹੀਦੇ ਇਹ ਕੇਂਦਰ ਦਾ ਹੱਕ ਨਹੀਂ ਹੈ ਜੇ ਉਹਦੇ 'ਚ ਇਹੀ ਚਰਚਾ ਹੋਈ ਹੈ ਵੀ ਆਹ ਫਲਾਣੀ ਚੀਜ਼ ਨੂੰ ਜੋੜ ਦਿਓ ਫਲਾਣੀ ਨੂੰ ਤੋੜ ਦਿਓ ਮੈਂ ਇੱਕ ਛੋਟੀ ਜਿਹੀ ਤੁਹਾਨੂੰ ਉਦਾਹਰਣ ਦੇ ਦਿੰਦਾ ਡਾਕਟਰ ਗਰਗ ਮੈਂ ਤੁਹਾਡੇ ਸਵਾਲ ਨਾਲ ਹੀ ਸਰ ਗੱਲ ਜੋੜ ਰਿਹਾ ਡਾਕਟਰ ਗਰਗ ਐਚ ਐਸ ਫੂਲਕਾ ਨੇ ਇਹਨਾਂ 'ਤੇ ਕਮੈਂਟ ਕੀਤਾ ਉਹ ਕਹਿੰਦੇ ਜਦੋਂ ਕਮੇਟੀ ਵਾਲੀ ਗੱਲ ਆਈ ਸੀ ਉਦੋਂ ਇਹ ਅਸੀਂ ਕਮੈਂਟ ਕੀਤਾ ਕਿ ਅਸੀਂ ਤਾਂ ਰਪੀਲ ਦੀ ਮੰਗ ਕਰਦੇ ਪਏ ਹਾਂ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਨਾ ਇਹ ਸਵਾਲ ਉੱਥੇ ਹੋ ਚੁੱਕਿਆ ਮੈਂ ਇਹੀ ਗੱਲ ਕਹਿੰਦਾ ਮੇਰੀ ਬੇਨਤੀ ਸੁਣ ਲਓ ਨਾ ਵੀ ਕਮੇਟੀ ਕੀ ਕਰੂਗੀ ਮੈਂ ਜਸਟਿਸ ਤੇ ਆ ਕੇ ਕਬਜ਼ਾ ਕਰ ਲੈਣਾ ਫਿਰ ਮੈਂ ਕਹਿੰਦਾ ਜੀ ਕਮੇਟੀ ਬਣਾ ਲਓ ਤੋ ਇਹਨਾਂ ਨੂੰ 2 ਦਿਨ ਦੇ ਦਿਆ ਕਰਾਂਗੇ 3 ਦਿਨ ਦੇ ਦਿਆ ਕਰਾਂਗੇ ਇਹ ਕਰਦਾ ਕਰਨਾ ਆਪਦਾ ਪ੍ਰੋਗਰਾਮ ਤੁਸੀਂ ਕਹੋ ਭਾਈ ਇਹ ਤਾਂ ਟੀਵੀ ਸਾਡਾ ਤੁਸੀਂ ਦੱਸੋ ਕਾਹਦਾ ਕਬਜ਼ਾ ਕਰ ਲਿਆ ਆਪਾਂ ਗੱਲ ਇੱਕ ਗੱਲ ਨੂੰ ਮੰਨ ਕੇ ਚੱਲੀਏ ਬੇਸਿਕਲੀ ਦੂਜਾ ਇੱਕ ਜਿਹੜਾ ਇਸ ਇੰਪ੍ਰੈਸ਼ਨ ਥੱਲੇ ਕਰਿਆ ਜਾ ਰਿਹਾ ਹੈ ਕਿ ਕਾਨੂੰਨ ਕਦੇ ਐਜੀਟੇਸ਼ਨਾਂ ਨਾਲ ਸੈਟਿਸਫਾਈਡ ਨਹੀਂ ਹੁੰਦੇ ਸਰਕਾਰ ਦੇ ਬਣਾਏ ਹੋਏ ਕਾਨੂੰਨ ਸੈਟਿਸਫਾਈਡ ਨਹੀਂ ਹੁੰਦੇ ਉਹ ਤਾਂ ਕਿਸਾਨ ਜਥੇਬੰਦੀਆਂ ਦੇ ਵਕੀਲ ਨੇ ਦੱਸ ਦਿੱਤਾ ਹੁਣ ਐਜੀਟੇਸ਼ਨਾਂ ਦੀ ਮੈਂ ਇੱਕ ਲਾਈਨ 'ਚ ਗੱਲ ਕਹਾਂਗਾ
कि यह जेडे कहिंदे ने भी सरकार दा पक्ष के एजिटेशनल कानून सैटिस्फाई नहीं हुंदे इन्हां नूं ज्यादा पता नहीं जां जाण के कहिंदे ने साडा संविधान जिने 303 बंदे उत्थे बिठाए ने जिने इन्हां नूं कानून बनाउण दी कोई पावर दित्ता कोई भी होर कानून वो एजिटेशन तो निकलिया वो बिना एजिटेशन संविधान बने ही नहीं जो जे संविधान एजिटेशन नाल बन सकदा है जे बने होए कानून नूं रद्द करना तां एक एजुकेशन पॉलिटिकल एजेंडा है पॉलिटिकल तरीका है किसी भी चीज नु विरोध करना चलो डॉक्टर गर्ग जी ने जड़ी ने देखना हुंदा है उन्हें किसी कानून होर सब एंगल तो देखना हुंदा है पर जेडे पॉलिटिकली फैसले लेने हुंदे ने ओह दो तरह जेडियां झगड़ा करदियां ने आपस विच जिन्हां दा विवाद होवे उन्हां नहीं करना हुंदा चलो मैं एक छोटा ब्रेक लाऊंगा डॉक्टर गर्ग मैं वापस आऊंगा ब्रेक तो बाद असीं इह सवाल जरूर पुछांगे कि केंद्र सरकार जां पार्लीमेंट दे जिहड़े फैसले लए जांदे आ जां राष्ट्रपति तक जिहड़ी मोहर लगदी सुप्रीम कोर्ट उहनां विच किन्नी क दखलअंदाजी कर सकदा सुप्रीम कोर्ट उहनां बारे किन्नी क टिप्पणियां कर सकदा इह वी समझणा बहुत जरूरी हैगा संविधानक तौर ते जे असीं गल कर रहे हां ते संविधान दे तौर ते सानूं इह वी समझणा पवेगा सुप्रीम कोर्ट इहनां बारे किहड़े हुक्म सुना सकदा वापस आ के सवाल होवेगा जरूर खेती कानूनां ते सुप्रीम कोर्ट दे एक्शन ते केंद्र सरकार दा रिएक्शन की होगा बैंस साहब सर बहुत सधारण सवाल मैं करूँगा सर बैंस साहब एक बड़ा सधारण सवाल है पार्लीमेंट के जड़े फैसले होंगे है जोड़े राष्ट्रपति मोहर लग जाती कानून बन जाए सुप्रीम कोर्ट सर किस हद तक दखल दे सकता है देखो जिन्हें भी पार्लीमेंट के फैसले होंगे या कानून बनाते हैं पार्लीमेंट हर एक कानून को सुप्रीम कोर्ट रद्द कर सकता है पर रद्द करने दो तीन ग्राउंड है जी रद्द करते दो तीन कारण रद्द कर सकता है नंबर वन तो यह कह सकता है कि लोगों के जोड़े मौलिक अधिकार है उन्होंने खिलाफ है जे ये कानून एक सुप्रीम कोर्ट कहे कि लोगों के मौलिक अधिकारों के लोगों के जीन के अधिकार से लोगों के इंपलॉयमेंट से वो खिलाफ है तो कानून रद्द हो सकता है दूसरी गल ये कह सकता कि कानून संविधान की कोई भी धारा के खिलाफ कोई कानून हो कानून दारा संविधान के किसी धारा के खिलाफ हो तो उन्ना कानून वो रद्द कर सकता है तीसरी गल है कि जे कानून किसी संविधान के सीधे तरीके उलंघना नहीं करता हो किसी सीधे तरीके फंडामेंटल राइट्स की उलंघना नहीं करता हो बट सुप्रीम कोर्ट ने यह भी किया कि जो बेसिक स्ट्रक्चर है हुण बेसिक स्ट्रक्चर यहोजी लचकीली चीज़ है फ्लैक्सीबल चीज़ है कि सुप्रीम कोर्ट अपने हिसाब से उन्हें वड्डा कर सकता छोटा कर सकता बेसिक स्ट्रक्चर का मतलब है कि जो बेसिक स्ट्रक्चर जो बेसिक अजम्पशन से संविधान बनया है कि जिथे आजादी होएगी इतने वोटिंग सिस्टम होएगा इतने जुडिशरी होएगी इतने आजाद हो गए बोलन लई नौकरी करने जिथे मर्जी मूवमेंट ली ये जिहड़ियां सारियां बेसिक चीज़ां जिहड़ियां असीं अज्यूम करते कि हर चंगे संविधान विच होणियां चाहीदियां वो बेसिक स्ट्रक्चर नूं उलंघना नहीं की जा सकती चाहे तुसीं तुहाडा कानून संविधान के मुताबिक होवे फिर भी जे वो किसी बेसिक स्ट्रक्चर नूं खत्म करता है संविधान दे तां फिर भी सुप्रीम कोर्ट कह सकदा कि इह संविधान के खिलाफ है क्योंकि जदों इन्होंने नैशनल कमीशन फॉर जुडिशरी बनाया सी उदों इन्होंने कहा कि यह बेसिक स्ट्रक्चर जो इंडिपेंडेंस ऑफ जुडिशरी है यह साडे देश का बेसिक स्ट्रक्चर है साडे संविधान का बेसिक स्ट्रक्चर है इस करके नैशनल कमीशन जो जजा बनाने लई वो सुप्रीम कोर्ट ने खारिज कर दिता से सो सुप्रीम कोर्ट को बड़ी आजादी है बड़ी बड़ी पावर है इंटरप्रिटेशन की क्योंकि जिहड़ा जिहड़ा इंटरप्रेट करता वो को पावर आ जाती है कि कहे अल्टीमेटली कानून है कि सो सुप्रीम कोर्ट किसानी कानूनों बड़े आसान तरीके बड़े सीधे तरीके कह सकता कि नंबर वन थोड़े को पावर ही नहीं है यूनियन पार्लीमेंट की पावर डिफाइंड है लैजिस्लेचर की पावर डिफाइंड है स्टेट की तो एक कंकरेंट लिस्ट है सारे जोड़े बंदे आम ही बंदा पढ़ लवे तीनों लिस्टों में किसी लिस्ट में जी पार्लीमेंट की पावर है एग्रीकल्चर रिलेटिड वो कुछ नहीं कर सकती एग्रीकल्चर रिलेटिड टैक्स भी नहीं ला सकती स्टेट ड्यूटी भी नहीं ला सकती एग्रीकल्चर रिलेटिड पार्लीमेंट को कोई पावर नहीं दी गई वो सारिया पावर इन्होंने स्टेट गवर्नमेंट्स को दी स्टेट लैजिस्लेशन दी हुई हैं जो संविधान इन्ना स्पष्ट है इन्नी डिबेट की लड़ ही नहीं है और किसान बिल्कुल बिल्कुल सीधी सीधी गल कर रहे हैं कि जेड़ा सब नूं दिख रहा है ज़्यादा वकील बन की लड़ नहीं है आम बंदा भी लिस्टां पढ़ लैंदा तो समझ सकता है कि ये पार्लीमेंट के कोई पावर नहीं है कानून बनाने बैंस साहब जिनी ऑब्जरवेशन तुसी सुप्रीम कोर्ट की अज नोट की है कि उन्दे विच फैडरल स्ट्रक्चर का कोई जिक्र होया फैडरल स्ट्रक्चर का कोई जिक्र नहीं होया सुप्रीम कोर्ट ने बेसिकली सरकार को डांटिया कि थानू समझ नहीं है थानू टेक्नीक नहीं आता एजिटेशन प्रॉपर हैंडल नहीं कर रहे एक शब्द आया सी एक घंटे डिबेट में एक शब्द आया सी कि तुसी किसानों नू कोविड तो किवें बचा रहे हो तो सारे मेनस्ट्रीम मीडिया ने यह कहता कि खरे सुप्रीम कोर्ट कोविड दी गल कर रहे
इन्ना झूठ बोल रहा जो मेन स्ट्रीम मीडिया जो मैं सुनया शाम नूं मगर सुप्रीम कोर्ट की हर ऑब्जर्वेशन ही सरकार ते अटॉर्नी जनरल के खिलाफ से ठीक है डाटा गर्ग जिस तरीके बैंस साहब हर ने दसिया सर एक एक सवाल होर उत्थे आया सीगा कि रामलीला ग्राउंड दे विच ही इन्हां जिहड़े प्रदर्शनकारी है कि अंदोलनकारी है कि उन्होंने जान दिता जाता पर सरकार ने उन्होंने रोक दिता जे सर हुण इह ग्राउंड तैयार हुंदा कि अंदोलनकारियों नूं उत्थों जे हटाया जाना चाहिए वैसे तो सुप्रीम कोर्ट ने कहा कि धरनाकारियों नूं हक है धरना देने का संविधानक तौर पर हक है उन्होंने आपकी 17 दिसंबर वाली प्रोसीडिंग उन्होंने दोहराया डट कर सर मेरा सवाल है जे रामलीला ग्राउंड में जाने की ऑप्शन रखते हैं जिड्डा वड्डा उत्थे इकट्ठ है जिन्ना असं उत्थे कवर करके आए हैं वो रामलीला ग्राउंड ही असं अन्ना हजार अंदोलन होर जो अंदोलन वो कवर किए हुए हैं सर उत्थे समर्था ही नहीं हैगी रामलीला ग्राउंड के प्रदर्शनकारियों रखने की या बैठने की देखो मैं नहीं लगता भी जिमें अज बैंस साहब ने कहा ठीक है सुप्रीम कोर्ट ने बिल्कुल सरकार नू केंद्र जी नू कटहरे च भी खड़ा करया पर मैं ये नहीं लगता दो तीन ऑब्जरवेशन चो भी एक तो रामलीला ग्राउंड तो जगह ही नहीं जे वो दिल्ली च जाते ने किसान वो तो दिल्ली सारी चौक हो जाएगी हुण तक किसानों ने अपनी सियाणप नाल अपनी जत्थेबंदी नाल दिल्ली नू चौक होने तो बचाया होया बल्कि फिर क्योंकि उत्थे तो जगह नहीं है फिर आले दुआले होणगे होर होगा फिर वो अंदोलन दे विच क्योंकि वो दिल्ली की जगह इस तरह की है जिन्ना डिसिपलिन होना है वो डिसिपलिन नूं घटन की भी संभावना बन जाती है क्योंकि जब जगह ही ना हो आप देखते हैं जे कैओस हो जूगा फिर सो इस करके मैं लगता नहीं भी सुप्रीम कोर्ट इस रस्ते नूं भी किसी होर जगह दे दो जां नहीं सुप्रीम कोर्ट मैं लगता नहीं भी दखलंदाजी करेगी क्योंकि ये हुण अंदोलन सरकार की क्रिएशन है दूजे उहने मान लिया भी थोड़ी क्रिएशन है तुसीं इहदा फैसला ही नहीं करिया दूजी गल मैं होर भी कहना बैंस साहब ने बिल्कुल ठीक कहा है भी एक तो चलो इन्हों राइट है नहीं दूजी गल जो बैंस साहब ने यह भी कहा है कि जे थोड़ा कोई राइट टू लिव वाकई ठीक कहा बैंस साहब ने मैं तो मतलब बड़ा मशहूर हाँ इन्हों का भी आर्टिकल 21 के अंदर राइट टू लिव है किसान की जो जमीन जाएगी तो राइट टू लिव तो खत्म हो गया इस तो अगर एक मैं होर भी गल कहना जिहड़ा एसेंशियल कमोडिटी एक्ट के इन्होंने बदलाव कराया है ये जिहड़ा जरूरी वस्तां का कानून बनिया ये तो पहला संविधान के आर्टिकल है 369 370 तो तोड़े ना इन्होंने 369 है उदू पहले एक नंबर घटा लेना वो 369 आर्टिकल 5 साल वास्ते केंद्र सरकार नूं पावर दिंदा सी तेती एंट्री दे विच पावर दिंदा सी कि तुसी एंट्री नहीं बल्कि सीधे आर्टिकल के तौर पर पावर दिंदा सी कि तुसी फूड स्टफ वगैरह के उत्ते अनाज के उत्ते कोई कानून बना सकते हो पर जिहड़ियां असैंबली दियां कॉन्स्टिट्यूट असैंबली दियां बहसा ने यह आर्टिकल 7 अक्तूबर 1949 नूं चर्चा हुई है उस चर्चा के स्पष्ट लिखिया है भी ये जिहड़ी संविधान च प्रोविजन कीती सी केंद्र सरकार नूं राइट दिता सी वो इस वास्ते दिता सी कि भी तुसीं होर्डिंग रोकोगे जमाखोरी रोकोगे भा चढ़न नहीं दोगे वस्तों की थुड़ नहीं पैदा हो दोगे एक सार वंड कराओगे ये पावर इस वास्ते दिती सी ना कि उल्ट सो असेंशियल जिहड़ियां जरूरी वस्तों का कानून है जिहड़ी 33 एंट्री वरत के इन्होंने बनाया फूड स्टाफ नूं ये एंट्री च तो यह अधिकार ही नहीं सी भी तुसीं जखीरेबाजी अलाउ कर सकते हो सो इस करके ये बिल्कुल ही बिना एक असीं कहना भी कॉम्पीटेंट अथॉरिटी जे तुहाडी इह कॉम्पीटेंस सीगी Parliament is not competent to make this law because the Constituent Assembly has not given this right to the Parliament. ठीक है. Under 369. ठीक है. तो ये Essential Commodity Act का जिक्र कर लिया. तालिवाल साहब, मैंने एक चीज़ दस सकते हो सर, ये जो खेती कानून है, जो 3 खेती कानून जिन्ना करके सारा अंदोलन वढ़िया होया, तुम खुद किसान हो तालिवाल साहब, तुम्हें लगता है कि कला किसानों का मामला है या खपतकारों का मामला है या कला प्रोड्यूसर का मामला है कंज्यूमर का मामला है या नहीं? तालिवाल साहब, तुम्हें की लगता है? देखो मैं पहला तो गर्ग साहब ने कोट किया है उस गल नूं कि किसान की जमीन चली जाएगी बैंस साहब की गल का हवाला दिता उन्होंने किते भी कानून दे विच किसान तालिवाल साहब मैं सवाल कुछ होर किया सर तालिवाल साहब बाद जवाब दे दियो सर इन्हें सवाल का जवाब बाद दे दियो सर मैं सवाल नहीं किया सर ये मैं तुहानूं सर ये सवाल कर रहा है कला प्रोड्यूसर का मामला जां प्रोड्यूसर कंज्यूमर दोनों का मामला लगता तुहानूं देखो मैं उसे गल ते आउणा ना गल सुणोगे थोड़ी देखो फार्मर प्रोड्यूसर ऑर्गेनाइजेशंस भी जड़ियां हैगियां 10,000 बन गईयां हुण सर मैं सवाल कुछ होर कर रहा तालिवाल साहब आप टाइम वेस्ट कर रहे सर तालिवाल साहब इदां नहीं चलूगा ना तो तुहाडे मुताबिक डिबेट नहीं चलूगी तालिवाल साहब नहीं सर इदां नहीं चलूगा ना तालिवाल साहब इदां चलूगा ही नहीं सर तुसीं कह दो सर मैं सवाल का जवाब नहीं देना गल खत्म होगी सर इदां नहीं चलूगा ना तुहाडे तरीके मैं टाइम वेस्ट करूंगा सर इदां नहीं चलूगा तालिवाल साहब मैं बड़ा साधारण सवाल करदा सर ये प्रोड्यूसर का मामला है सर सर सुन तो सुनो तालिवाल साहब सर सवाल सर सवाल दोहरा रहे हैं सर सवाल दोहरा रहे हैं तालिवाल साहब इदा नहीं चलूगा सर
प्रोड्यूसर ते कंज्यूमर दा मामला जां कल्ले प्रोड्यूसर दा मामला खेती कानून? देखो प्रोड्यूसर ते कंज्यूमर दा मामला च कोई दो रावां नहीं, पर मैं जिथों गल मैं पहले ही कहना है कि इहदे च किते भी नहीं लिखिया होया कि किसे दी जमीन चली जाएगी, उहदा कोई मामला ही नहीं है। चलो ठीक ठीक है, तुसीं प्रोड्यूसर कंज्यूमर दोनों ते सहमति जताई है, इह बड़ी अच्छी गल। बहुत घट बीजेपी दे लीडर सारे इस ते कमेंट करदे पए आ, बहुत घट बीजेपी लीडर, इहदा मतलब इह सारे देश दा मामला होया? फिर पूरे देश का मामला हो गया ना सर, धालीवाल साहब पूरे देश का मामला हो गया ना, फिर खपतकार पूरे देश में बैठा ना, किसान तुसीं ना मन्नो, ਤੁਸੀਂ ਕਦੇ ਕਦੇ ਕਹਿੰਦੇ ਹੋ ਕਿ ਇਹ ਕਿਸਾਨ ਨਹੀਂ ਹੈਗੇ, ਕਦੇ ਕਹਿੰਦੇ ਉਹ ਕਿਸਾਨ ਆ ਜਿਹੜੇ ਸਾਡੇ ਕੋਲ ਆਉਂਦੇ ਆ। ਕਿਸਾਨ ਦੀ ਗੱਲ ਕਰਦੇ ਹੋ, ਕਿਸਾਨ ਵੀ ਸਿਰਫ 5% ਐਡੀਟੇਸ਼ਨ ਕਰ ਰਿਹਾ, 95% ਕਿਸਾਨ ਖੁਸ਼ ਹੈ। ਚਲੋ ਮੈਂ ਛੋੜਾ ਬ੍ਰੇਕ ਲਵਾਂਗਾ ਸਰ, ਬ੍ਰੇਕ ਲਵਾਂਗਾ ਵਾਪਸ ਆਉਂਗਾ ਸਰ। ਠੀਕ ਠੀਕ ਹੈ ਸਰ, 95% ਕਿਸਾਨ ਆਰਗੇਨਾਈਜੇਸ਼ਨ ਆ, 750 ਕਿਸਾਨ। ਠੀਕ ਹੈ ਸਰ, ਮੈਂ ਵਾਪਸ ਆਉਂਗਾ ਸਰ, ਵਾਪਸ ਆਉਂਗਾ 95% ਦੇ ਸਵਾਲ ਤੇ ਵਾਪਸ ਆਉਂਗਾ ਸਰ। ਠੀਕ ਹੈ, ਇੱਕ ਛੋਟਾ ਜਿਹਾ ਬ੍ਰੇਕ ਲੈ ਰਿਹਾ, ਬ੍ਰੇਕ ਤੋਂ ਵਾਪਸ ਆਉਂਗਾ ਕਿ ਸੁਪਰੀਮ ਕੋਰਟ ਕੋਲ ਸੰਕਟ ਦਾ ਹੱਲ ਹੈ, ਅਸੀਂ ਸਵਾਲ ਇਹ ਕਰ ਰਹੇ ਹਾਂ, ਪਰ ਸਿਆਸੀ ਸਵਾਲ ਵੀ ਪੁੱਛਣਾ ਜ਼ਰੂਰੀ ਹੈ। ਸਿਆਸਤ ਨੂੰ ਸਮਝ ਕਿੰਨੀ ਇਹਨਾਂ ਕਾਨੂੰਨਾਂ ਦੀ, ਇਹਨਾਂ ਕਾਨੂੰਨਾਂ ਦੇ ਵਿੱਚ ਸਿਆਸਤ ਕੱਢਦੀ ਕੀ ਪਈ ਹੈ, ਵਾਪਸ ਆ ਕੇ ਪੁੱਛੂੰਗਾ ਜ਼ਰੂਰ। ਵੱਡਾ ਸਵਾਲ ਇੱਕੋ ਪੁੱਛਣੇ, ਵੱਡਾ ਸਵਾਲ ਅਸੀਂ ਇਹ ਪੁੱਛਣੇ, ਖੇਤੀ ਕਾਨੂੰਨ ਅਤੇ ਸੁਪਰੀਮ ਕੋਰਟ ਦੇ ਐਕਸ਼ਨ ਅਤੇ ਕੇਂਦਰ ਸਰਕਾਰ ਦਾ ਰਿਐਕਸ਼ਨ ਕੀ ਹੋਵੇਗਾ? ਤਾਲੀਬਾਨ ਸਾਹਿਬ, ਤੁਸੀਂ ਇੱਕ ਗੱਲ ਕਹਿ ਰਹੇ ਸੀਗੇ ਕਿ 95% ਜਿਹੜੀਆਂ ਜਥੇਬੰਦੀਆਂ ਤੁਹਾਡੇ ਹੱਕ ਵਿੱਚ ਹੈ, ਇਹ 5% ਲੋਕ ਐਜੀਟੇਸ਼ਨ ਕਰ ਰਹੇ ਹੈ ਸਰ, ਤੁਹਾਡੇ ਹੀ ਇੱਕ RTI ਪਈ ਹੈ ਸਰ, RTI ਦੇ ਜਵਾਬ ਵਿੱਚ ਤੁਸੀਂ ਕਿਹਾ ਕਿ ਅਸੀਂ ਕਿਸਾਨ ਕਿਸੇ ਜਥੇਬੰਦੀਆਂ ਨੂੰ ਨਹੀਂ ਪੁੱਛਿਆ ਇਹ ਲਾਭ ਬਣਾਉਣ ਤੋਂ ਪਹਿਲਾਂ। ਸਰ, ਜਿਹੜੀਆਂ 95% ਆਰਗੇਨਾਈਜੇਸ਼ਨ ਤੁਹਾਡੇ ਕੋਲ ਹੈਗੀਆਂ, ਉਹ ਸੁਪਰੀਮ ਕੋਰਟ ਵਿੱਚ ਪੇਸ਼ ਕਰ ਦਿਓ ਸਰ, 5% ਆਪੇ ਪਾਸ ਹੋ ਜਾਣਗੇ ਸਰ। ਲੋਜੀਕਲ ਸਵਾਲ ਕਰਦਾ, 95% ਆਰਗੇਨਾਈਜੇਸ਼ਨ ਤੁਹਾਡੇ ਹੱਕ ਵਿੱਚ ਭੁਗਤਣ ਜਾ ਰਹੀਆਂ ਸਰ, ਜਿਹੜੀਆਂ ਭੁਗਤਣ ਜਾ ਰਹੀਆਂ। ਕੱਲ੍ਹ ਮੈਂ ਸੋਸ਼ਲ ਮੀਡੀਆ 'ਤੇ ਦੇਖਿਆ ਬਹੁਤ ਜਥੇਬੰਦੀਆਂ ਕੱਲ੍ਹ ਨੂੰ ਮਾਨਯੋਗ ਸੁਪਰੀਮ ਕੋਰਟ 'ਚ ਜਾਣਗੀਆਂ, ਕਿਉਂਕਿ ਉਹ ਅਸੀਂ ਥੋੜ੍ਹੀ ਉਹਨਾਂ ਨੂੰ ਕਹਿਣਾ ਕਿ ਤੁਸੀਂ ਭੁਗਤਣ ਜਾਓ। ਠੀਕ ਹੈ ਸਰ, ਠੀਕ ਸਰ, ਠੀਕ ਹੈ, ਸੋਸ਼ਲ ਮੀਡੀਆ 'ਤੇ ਜਾਊਗਾ, ਸੋਸ਼ਲ ਮੀਡੀਆ 'ਤੇ ਤਾਂ ਕਹਿੰਦੇ ਆ ਵੀ ਜੇ ਮਾਨਯੋਗ ਸੁਪਰੀਮ ਕੋਰਟ 'ਚ ਜਾ ਕੇ ਆਪਣਾ ਹੱਲ ਹੁੰਦਾ ਹੈ, ਕਿਸਾਨ ਜਥੇਬੰਦੀਆਂ ਉੱਥੇ ਆਪਦੇ ਵਿਚਾਰ ਰੱਖਣ। ਠੀਕ ਠੀਕ ਸਰਕਾਰ ਆਪਦਾ ਵਿਚਾਰ ਰੱਖੀਏ, ਜੋ ਫੈਸਲਾ ਹੋਊਗਾ ਸਭ ਨੂੰ ਮਨਜ਼ੂਰ ਹੋਊਗਾ, ਇਹਦੇ 'ਚ ਕੀ ਮਾੜੀ ਗੱਲ ਹੈ? ਠੀਕ ਹੈ, ਸੋਸ਼ਲ ਮੀਡੀਆ 'ਤੇ ਤਾਂ ਸਰ ਤੁਸੀਂ ਇਹਨਾਂ ਨੂੰ ਖਾਲਿਸਤਾਨੀ ਵੀ ਗਰਦਾਨੇ ਆ, ਇਹਨਾਂ ਨੂੰ ਨਕਸਲੀ ਵੀ ਗਰਦਾਨੇ ਆ, ਉਹ ਵੀ ਉੱਥੇ ਟਿੱਪਣੀਆਂ ਹੋਈਆਂ। ਕਾਂਗਰਸੀ ਮਿੱਤਰ ਹੈ ਨਹੀਂਗਾ, ਨਹੀਂ ਮੈਂ ਖਾਲਿਸਤਾਨੀ। ਸਰ, ਲੋੜ ਹੀ ਨਹੀਂ ਸੀ ਸਰ, ਇਸ ਲਈ ਤਾਂ ਸੱਦਿਆ ਨਹੀਂ, ਮੈਨੂੰ ਪਤਾ ਸੀਗਾ, ਮੈਨੂੰ ਪਤਾ ਸੀ ਤੁਸੀਂ ਡਿਬੇਟ ਹੀ ਚਾਹੁੰਦੇ ਹੋ। ਡਟ ਕਰਕੇ ਬੀਜੇਪੀ ਦੇ ਲੀਡਰ ਬੈਠੇ ਤਾਲੀਵਾਲ ਸਾਹਿਬ, ਇਹ ਸਰ ਹਜੇ ਵੀ ਇਸ ਗੱਲ ਨੂੰ ਐਡਰੈਸ ਕਰਨ ਨੂੰ ਤਿਆਰ ਨਹੀਂ ਹੈਗੇ ਕਿ ਇਹ ਮਾਮਲਾ ਜਿਹੜਾ ਇਹ ਵਾਕਈ ਕਿਸਾਨ ਦੇ ਨਾਲ, ਕਿਸਾਨ ਅੰਦੋਲਨ ਨਾਲ ਜੁੜਿਆ ਹੋਇਆ ਹੈ, ਹਜੇ ਵੀ ਉਹਨੂੰ 5% ਕਹਿੰਦੇ ਪਏ ਸਰ, ਇਹ 5% ਗੱਲਬਾਤ ਕਿਉਂ ਕਰਦੇ ਪਏ? ਮੈਨੂੰ ਸਮਝ ਨਹੀਂ ਆਉਂਦੀ, 8 ਬੈਠਕਾਂ ਕਰ ਲਈਆਂ ਸਰ ਇਹਨਾਂ ਨੇ, ਇੱਕ ਗੈਰ ਰਸਮੀ ਬੈਠਕ ਕਰ ਲਈ, ਕਿਉਂ ਬੈਠਕਾਂ ਕਰਦੇ ਪਏ ਇਹਨਾਂ ਨਾਲ? ਇਹ ਬਿਲਕੁਲ ਠੀਕ ਹੈ ਕੇ ਪੀ ਜੀ, ਤੁਸੀਂ ਅਸਲ 'ਚ ਕੀ ਹੈ, ਸਾਡੇ ਇੱਕ ਨਾ ਜਿਵੇਂ ਜਿਹੜੇ ਰੈਪ ਆਉਂਦੇ ਨੇ ਮੈਡੀਕਲ ਵਾਲੇ, ਉਹਨਾਂ ਨੂੰ ਇੱਕ ਬਰੀਫਿੰਗ ਕਰੀ ਜਾਂਦੀ ਆ, ਉਹੀ ਆਪਣਾ ਰਟਾਇਆ ਕਹੀ ਜਾਂਦੇ ਨੇ, ਜਦ ਕੋਈ ਦਵਾਈਆਂ ਵਾਲੇ ਉਨਾ ਸੱਚ ਨਹੀਂ ਹੁੰਦਾ। ਖਬਰ ਕੰਪਨੀ ਨੇ ਦੱਸਿਆ ਹੁੰਦਾ, ਇਹ ਵੀ ਇਹਨਾਂ ਦੀ BJP ਨੇ ਇਹਨਾਂ ਨੂੰ ਦੱਸਿਆ ਹੋਇਆ, ਇਹ ਜਿੰਨੀ ਵੀ ਗੱਲ ਧਾਲੀਵਾਲ ਸਾਹਿਬ ਨੇ ਕਹੀ ਹੈ, ਮੈਂ ਇਹਨਾਂ ਦੀ ਆਦਰ ਕਰਦਾ ਹੋਇਆ ਇਹਨਾਂ ਦੇ ਵਿਚਾਰਾਂ ਦਾ, ਇਹ ਸਾਰੀ ਗੱਲ ਦੇ ਵਿੱਚ ਹੀ ਕਿਤੇ ਤੱਥ ਨਹੀਂ ਹੈਗੇ। ਕਿਵੇਂ ਇਹ ਸਾਹਮਣੇ ਆ ਗਿਆ ਕਿ ਜਿਹੜੇ BJP ਦੇ ਕਾਰਿਆਕਰਤਾ ਨੇ ਉਹਨਾਂ ਨੂੰ ਪੁੱਛਿਆ ਵੀ ਇੱਕ ਜਥੇਬੰਦੀ ਇਹੀ ਜਿਹੜੀ 20 ਦਸੰਬਰ ਨੂੰ ਰਜਿਸਟਰ ਹੋਈ, ਉਹ ਟਰੈਕਟਰ ਰਾਹੀਂ ਮਾਰਚ ਕਰੇ 20 ਦਸੰਬਰ ਨੂੰ ਕਿਸਾਨ, ਦੂਜੇ ਪਾਸੇ ਉਹ ਵੀ ਮੈਂ BJP ਹਾਂ, ਮੈਂ ਫਲਾਣਾ, ਕਿਤੇ ਉਹ ਮੰਦਰ ਦੀ ਕਿਤੇ ਕਿਸੇ ਚੀਜ਼ ਦੀ ਗੱਲ ਕਰੇ। ਇਸ ਤਰ੍ਹਾਂ ਦੀਆਂ ਇੱਕ ਨਹੀਂ 10-12 ਜਥੇਬੰਦੀਆਂ ਦਾ ਬਿਲਕੁਲ ਵੀ ਜਿਹੜੀਆਂ ਇਹਨਾਂ ਨੇ ਹੁਣੀ ਕਰੀਆਂ ਨੇ। ਸੋ ਕੋਈ ਔਖਾ ਕੰਮ ਨਹੀਂ ਹੁੰਦਾ, ਕੋਈ ਜ਼ਿਲ੍ਹੇ ਦੀ ਹੈ, ਕੋਈ ਇੱਥੇ ਨੋਇਡਾ ਦੀ ਹੈ, ਕੋਈ ਫਰੀਦਾਬਾਦ ਦੀ ਹੋਏਗੀ, ਕੋਈ ਕਿਸੇ ਇੱਕ ਜ਼ਿਲ੍ਹੇ ਦੀ ਹੋਏਗੀ। ਇੱਕ ਦੂਜੀ ਗੱਲ ਜਿਹੜੀ ਇਹ ਕਹਿੰਦੇ ਨੇ ਵੀ ਵਾਰ ਵਾਰ ਕਿਸਾਨ ਦੇ ਕੋਲੋਂ ਮੈਂ ਜਾਣਾ ਨਹੀਂ ਚਾਹੁੰਦਾ ਸੀ, ਜਿਹੜਾ ਇਹਨਾਂ ਨੇ ਇਹ ਟਿੱਪਣੀ ਦਿੱਤੀ ਆ ਵੀ ਕਿਸਾਨ ਦੀ ਜ਼ਮੀਨ ਨਹੀਂ, ਇਹ ਆਪਾਂ ਕਦੇ ਫੇਰ ਬਹਿਸ ਕਰ ਲਾਂਗੇ, ਇਹਨਾਂ ਨੂੰ ਕਾਨੂੰਨ ਦੀ ਕੱਲੀ ਧਾਰਾ ਦੱਸ ਦਿਆਂਗੇ ਜਿਹਦੇ ਅਨੁਸਾਰ ਜਿਹੜੀ ਜ਼ਮੀਨ ਹੈ ਉਹ ਜਾਣੀ ਹੈ ਇਸੇ ਕਾਨੂੰਨ ਦੇ ਮੁਤਾਬਕ ਹੀ। ਇਹ ਕਿਉਂਕਿ ਇਹਨਾਂ ਨੂੰ ਬਰੀਫ ਕਰਤਾ ਵੀ ਜ਼ਮੀਨ ਦਾ ਤਾਂ ਕਿਤੇ ਨਹੀਂ ਲਿਖਿਆ, ਜ਼ਮੀਨ APMC ਦਾ ਕਿਤੇ ਨਹੀਂ ਲਿਖੀ, ਮਿਨੀਮਮ ਜਿਹੜੀ ਸਪੋਰਟ ਪ੍ਰਾਈਸ ਦਾ ਚਲੇ ਜਾਣਾ ਦਾ ਕਿਤੇ ਨਹੀਂ ਲਿਖਿਆ, ਕਿਉਂਕਿ ਇਹਨਾਂ ਨੂੰ ਇਹ ਬਰੀਫ ਕਰਤਾ। ਕੱਲ੍ਹ ਇਹਨਾਂ ਦੇ ਇਹ ਤਾਂ ਚਲੋ ਮੈਨੂੰ ਨਹੀਂ ਪਤਾ ਵਕੀਲ ਹੈਗੇ ਨਹੀਂ ਹੈਗੇ, ਇਹਨਾਂ ਦੇ ਇੱਕ ਵੱਡੇ ਵਕੀਲ ਕਹਿ ਰਹੇ ਸੀ ਕਿ ਜੀ ਮੰਡੀ ਤੋਂ ਬਾਹਰ ਤਾਂ ਟ੍ਰੇਡ ਕਿਤੇ ਦੱਸੇ ਹੀ ਨਹੀਂ, ਕਿਉਂਕਿ ਉਹ ਕਾਨੂੰਨ ਪੜ੍ਹਦੀ ਨਹੀਂ ਜਿੱਥੇ ਲਿਖਿਆ ਹੈ ਟ੍ਰੇਡ ਸੈਂਟਰ ਡਿਫਾਈਨ ਕਰਤਾ ਵੀ ਹਰ ਜਗ੍ਹਾ ਜਿੱਥੋਂ ਚੀਜ਼ ਖਰੀਦੀ ਜਾਏਗੀ ਉਹ ਟ੍ਰੇਡ ਸੈਂਟਰ ਹੈ, ਧਾਰਾ 2 ਦੇ ਅੰਡਰ ਨੂੰ ਡਿਫਾਈਨ ਕਰਿਆ। ਅਤੇ ਵੈਂਸ ਸਾਹਿਬ ਜਾਣਦੇ ਨੇ ਵੀ ਹਰੇਕ ਕਾਨੂੰਨ 'ਚ ਇੱਕ ਡੈਫੀਨੇਸ਼ਨਾਂ ਹੁੰਦੀਆਂ ਨੇ,
ਉਹਨੂੰ ਡਿਫਾਈਨ ਕਰਤਾ ਵੀ ਜਿੱਥੋਂ ਵੀ ਇਹ ਜਿਨਸ ਖਰੀਦ ਸਕਦਾ ਜਿੱਥੋਂ ਮਰਜ਼ੀ ਸੜਕ 'ਤੇ ਖੜ ਕੇ ਟੋਭੇ 'ਤੇ ਖੜ ਕੇ ਦਰਵਾਜ਼ੇ 'ਚ ਖੜ ਕੇ ਖੇਤ 'ਚ ਖੜ ਕੇ ਸਾਇਲੋ ਤੋਂ ਅਤੇ ਵੇਅਰ ਹਾਊਸ ਤੋਂ ਅਤੇ ਉਸੇ ਜਗ੍ਹਾ ਨੂੰ ਅਸੀਂ ਟ੍ਰੇਡ ਸੈਂਟਰ ਮੰਨ ਲੈਣਾ ਹੈ। ਉਹ ਜਦ ਟ੍ਰੇਡ ਸੈਂਟਰ ਡਿਕਲੇਅਰ ਕਰਤਾ, ਟ੍ਰੇਡ ਸੈਂਟਰ ਕੀ ਹੁੰਦਾ ਹੈ? ਮੰਡੀ ਹੁੰਦੀ ਆ ਨਾ। ਸੋ ਇਸ ਕਰਕੇ ਇਹ ਜਿਹੜਾ ਕਹਿਣਾ ਹੈ ਕਿ ਜੀ 95% ਬਣ ਜਾਵਾ, ਇੱਕ ਮੈਂ ਹੋਰ ਥੋੜ੍ਹਾ ਜਿਹਾ ਸਵਾਲ ਕਰਦਾ, ਵੋਟਾਂ ਕਿੰਨੀਆਂ ਪਰਸੈਂਟ ਮਿਲੀਆਂ ਨੇ ਇਹਨਾਂ ਨੂੰ? ਜੇ ਐਂ ਸਵਾਲ ਕਰਨਾ ਹੋਵੇ, ਇਹ ਕਹਿੰਦੇ ਨੇ ਅਸੀਂ ਰੂਲ ਕਰਦੇ ਹਾਂ, ਇੱਕ ਸਿਸਟਮ ਹੈ ਨਾ ਉਹਦੇ 'ਚ ਹੀ ਰੂਲ ਕਰ ਰਹੇ ਨੇ, ਅਦਰਵਾਈਜ਼ ਤਾਂ ਇਹਨਾਂ ਨੂੰ ਵੋਟਾਂ ਤਾਂ 50% ਕਦੀ ਵੀ ਨਹੀਂ ਮਿਲੀਆਂ। ਸੋ ਜੇ ਕਿਉਂਕਿ ਸਾਡਾ ਸਿਸਟਮ ਹੈ ਕਿ ਜਿਹੜਾ ਸਭ ਤੋਂ ਜ਼ਿਆਦਾ ਵੋਟਾਂ ਲੈ ਗਿਆ, ਚਾਹੇ ਉਹ ਵੋਟਾਂ 10% ਆਫ ਦੀ ਟੋਟਲ ਪੋਲਡ ਵੋਟ ਹੋਵੇ, ਤਾਂ ਵੀ ਉਹ ਜਿੱਤਿਆ ਮੰਨਿਆ ਜਾਊਗਾ ਜੇ 100 ਬੰਦਾ ਖੜਾ ਹੋ ਗਿਆ। ਸੋ ਇਸ ਕਰਕੇ ਅਸੀਂ ਜਿਹੜਾ ਸਟੈਬਲਿਸ਼ ਸਿਸਟਮ ਹੈ ਉਹਨੂੰ ਤੋੜ ਕੇ ਨਹੀਂ ਦੇਖ ਸਕਦੇ ਵੀ ਜਿੱਦਾਂ ਮੇਰੇ ਫੇਵਰ 'ਚ ਉਹਦੇ ਮੈਂ ਵਰਤਾਂ। ਐਜੀਟੇਸ਼ਨ ਕਰਨ ਵਾਲੇ, ਇੱਕ ਛੋਟੀ ਜਿਹੀ ਉਦਾਹਰਨ ਦੇ ਕੇ ਆਪਣੀ ਗੱਲ ਖਤਮ ਕਰਾਂਗਾ, ਅਸੀਂ ਇੱਕ ਫੀ ਕਮੇਟੀ ਸੀ, ਆਮ ਸਕੂਲ ਜਿਹੜੇ ਪ੍ਰਾਈਵੇਟ ਫੀਸਾਂ ਵਧਾਉਂਦੇ ਸੀ, ਉਹਨਾਂ ਦਾ ਆਰਗੂਮੈਂਟ ਇਹ ਹੁੰਦਾ ਜੀ ਇਹ ਤਾਂ 4 ਪੇਰੈਂਟ ਆ ਰਹੇ ਨੇ। ਬਈ ਜਿਹੜਾ ਐਜੀਟੇਟ ਕਰਨਾ ਹੁੰਦਾ ਨਾ, ਉਹਦੇ ਵਾਸਤੇ ਬਹੁਤ ਜ਼ਰੂਰਤ ਚਾਹੀਦੀ ਹੈ। ਦੂਜੇ ਬੰਦੇ ਇਹਨਾਂ ਨੇ ਛੱਡੇ ਨਹੀਂ ਬੋਲਣ ਵਾਲੇ, ਬਹੁਤੇ ਜ਼ਿਆਦਾ ਨਹੀਂ ਆ ਸਕਦੇ, ਪਰ ਇਹ ਪੈਰਲਰ ਖੜੇ ਕਰਦੇ ਨੇ ਝੂਠੇ। ਉਹ ਵੀ ਨਹੀਂ ਹੁੰਦੇ ਸੀ ਕਈ ਪੇਰੈਂਟਸ ਨੂੰ ਵੀ ਨਹੀਂ ਜੀ ਫੀਸ ਤਾਂ ਠੀਕ ਹੈ, ਸਾਨੂੰ ਤਾਂ ਕੋਈ ਤਰ੍ਹਾਂ ਨਹੀਂ। ਇੱਦਾਂ ਦਾ ਹਰ ਆਰਗੇਨਾਈਜੇਸ਼ਨ ਜਿਹਨੇ ਧੱਕਾ ਕਰਨਾ ਹੁੰਦੀ ਹੈ ਉਹ ਫੇਕ ਬੰਦੇ ਖੜੇ ਕਰਦੇ ਆ। ਠੀਕ ਹੈ ਬੈਂਸ ਸਾਹਿਬ, ਇੱਕ ਹੋਰ ਸਰ ਪੋਲੀਟੀਕਲ ਦੇ ਵਿੱਚ ਸਵਾਲ ਕੀਤਾ ਜਾ ਰਿਹਾ ਕਿ ਜਦੋਂ ਉੱਥੇ ਆਬਜ਼ਰਵੇਸ਼ਨ ਦੇ ਵਿੱਚ ਇਹ ਗੱਲ ਕੀਤੀ ਗਈ ਹੋਲਡ ਕਰ ਦਿਓ ਜਾਂ ਇਹ 'ਤੇ ਰੋਕ ਲਾ ਦਾਂਗੇ ਅਸੀਂ, ਜੋ ਸੁਪਰੀਮ ਕੋਰਟ ਇਹ ਕਮੈਂਟ ਕਰਦੀ ਹੈ, ਸਰ ਸਵਾਲ ਇਹ ਹੈ ਬੈਂਸ ਸਾਹਿਬ ਕਿ ਮੰਗ ਇਹ ਹੈ ਕਿ ਰੱਦ ਕਰਨੇ ਆ, ਕਹਿੰਦੇ ਹੋਲਡ ਕਰਨ ਦਾ ਮਤਲਬ ਕੀ ਹੋਇਆ? ਵੀ ਹੋਲਡ ਕਰਨ ਦਾ ਮਤਲਬ ਇਹ ਹੁੰਦਾ ਵੀ ਸਾਲ ਲਈ ਹੋਲਡ ਕਰ ਲਓ, 2 ਸਾਲ ਲਈ ਹੋਲਡ ਕਰ ਲਓ, ਉਦੋਂ ਬਾਅਦ ਫਿਰ ਇਹਨਾਂ ਨੂੰ ਦੁਬਾਰਾ ਲਾਗੂ ਕੀਤਾ ਜਾ ਸਕਦਾ? ਸਰ ਇਹ ਸਵਾਲ ਕੀਤਾ ਜਾ ਰਿਹਾ ਬੈਂਸ ਸਾਹਿਬ, ਇਹਦਾ ਜਵਾਬ ਕੀ ਦਓਗੇ? ਨਹੀਂ, ਜਿਹੜਾ ਇੱਕ ਜੁਡੀਸ਼ੀਅਲ ਪ੍ਰੋਸੈਸ ਹੁੰਦਾ ਨਾ, ਤੁਸੀਂ ਜਿਹੜਾ ਫਾਈਨਲ ਰੱਦ ਤਾਂ ਕਰਦੇ ਆ ਪੂਰੀ ਸੁਣਵਾਈ ਤੋਂ ਬਾਅਦ, ਮੀਨਵਾਈਲ ਤੁਸੀਂ ਚਾਹੁੰਦੇ ਆ ਕਿ ਫਲੇਅਰ ਅਪ ਜ਼ਿਆਦਾ ਨਾ ਹੋਵੇ। ਜੇ ਕਾਨੂੰਨ ਦੀ ਇੰਪਲੀਮੈਂਟੇਸ਼ਨ ਬੰਦ ਕਰ ਦਿੰਦੇ ਆ ਜਦ ਤੱਕ ਪੂਰੀ ਸੁਣਵਾਈ ਨਹੀਂ ਹੁੰਦੀ, ਤਾਂ ਘੱਟੋ ਘੱਟ ਜਿਹੜਾ ਜਿਹੜਾ ਜਿਹੜੇ ਹੌਟਸਪੌਟ ਬਣਦੇ ਆ, ਗੁੱਸਾ ਬਹੁਤ ਵੱਧਦਾ ਹੈ, ਉਹ ਪੋਸੀਬਲ ਹੈ ਕਿ ਇਹ ਥੋੜ੍ਹਾ ਰੁਕ ਜਾਏਗਾ, ਕਿਉਂਕਿ ਅਲਟੀਮੇਟਲੀ ਲੋਕੀ ਔਰ ਸਰਕਾਰ ਆਲਰੇਡੀ ਇੰਪਲੀਮੈਂਟ ਕਰਨ ਲੱਗ ਪਈ ਹੈ, ਔਰ ਜਦੋਂ ਇੰਪਲੀਮੈਂਟੇਸ਼ਨ ਸ਼ੁਰੂ ਹੋ ਜਾਂਦੀ ਹੈ, ਕਈ ਲੋਕ ਕੰਟਰੈਕਟ ਕਰਨ ਲੱਗ ਪਏ ਨੇ, ਕਈਆਂ ਨੂੰ ਕੁਛ ਲੱਭਦਾ ਨਹੀਂ ਹੈ, ਤਾਂ ਇੱਦਾਂ ਇਹਦੇ ਇਹ ਇਸ ਕਰਕੇ ਜ਼ਰੂਰੀ ਹੈ ਕਿ ਜਿਹੜੇ ਕਾਨੂੰਨ ਦੀ ਹਲੇ ਇਹ ਵੀ ਨਹੀਂ ਪਤਾ ਕਿ ਉਹ ਸੰਵਿਧਾਨਿਕ ਹੈ ਕਿ ਗੈਰ ਸੰਵਿਧਾਨਿਕ ਹੈ। ਤੁਸੀਂ ਹੈਰਾਨ ਰਹਿ ਜਾਓਗੇ ਕਿ ਕਨਕਰੈਂਟ ਲਿਸਟ ਵਿੱਚ ਵੀ ਇਹੋ ਜਿਹੀ ਕੋਈ ਪ੍ਰੋਵੀਜ਼ਨ ਨਹੀਂ, ਉਹਦੇ ਲਿਖਿਆ ਹੈ ਐਗਰੀਕਲਚਰ ਕੰਟਰੈਕਟਸ ਰਿਲੇਟਿਡ ਟੂ ਐਗਰੀਕਲਚਰ ਲੈਂਡ ਇਜ਼ ਐਕਸਕਲੂਡਿਡ। ਜੇ ਤੁਸੀਂ ਕੰਟਰੈਕਟ ਨਹੀਂ ਕਰ ਸਕਦੇ ਐਗਰੀਕਲਚਰ ਲੈਂਡ ਦੇ, ਈਵਨ ਕਨਕਰੈਂਟ ਲਿਸਟ ਮੇਨ ਯੂਨੀਅਨ ਲਿਸਟ ਹੈ ਹੀ ਨਹੀਂ, ਤਾਂ ਫਿਰ ਤੁਸੀਂ ਕਿੱਦਾਂ ਕੰਟਰੈਕਟ ਫਾਰਮਿੰਗ ਦਾ ਕਾਨੂੰਨ ਬਣਾਤਾ? ਮਤਲਬ ਜਿਹੜੇ ਇੰਨਾ ਸਪਸ਼ਟ ਹੈ, ਮੈਂ ਹੋ ਸਕਦਾ ਕਿ ਦੇਖੋ ਮਛਲੇ ਬੰਦੇ ਨੂੰ ਜਗਾਇਆ ਨਹੀਂ ਜਾ ਸਕਦਾ, ਅੱਖਾਂ ਬੰਦ ਕਰਕੇ ਬੰਦੇ ਨੂੰ ਪੜ੍ਹਾਇਆ ਨਹੀਂ ਜਾ ਸਕਦਾ, ਬਟ ਜੇ ਸਪਸ਼ਟ ਲਿਖਿਆ ਹੋਇਆ ਕੰਟਰੈਕਟ ਲਿਸਟ ਲਿਖਿਆ ਹੈ, ਕੰਟਰੈਕਟਸ ਹਰ ਕੰਟਰੈਕਟਸ ਬਣਾ ਸਕਦੀ ਐਕਸੈਪਟ ਐਕਸਕਲੂਡਿੰਗ ਐਗਰੀਕਲਚਰ ਲੈਂਡ। ਜਦੋਂ ਲਿਖਿਆ ਕਿ ਤੁਸੀਂ ਕੰਟਰੈਕਟ ਐਗਰੀਕਲਚਰ ਲੈਂਡ ਲਾਇਕ ਕਰੇ ਨਹੀਂ ਸਕਦੇ, ਉੱਤੇ ਕਾਨੂੰਨ ਹੀ ਨਹੀਂ ਬਣਾ ਸਕਦੇ, ਇੰਨੇ ਸਪਸ਼ਟ ਹੋਣ ਦੇ ਬਾਵਜੂਦ ਤੁਸੀਂ ਤੋੜ ਮਰੋੜ ਕੇ ਹਲੇ ਵੀ ਅੱਖਾਂ ਮੀਟ ਕੇ ਕਹੀ ਜਾਂਦੇ ਨਹੀਂ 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 ਨਹੀਂ। ਸਾਰਾ ਜਿਹੜਾ ਜਿਹੜਾ ਡਿਜ਼ਾਈਨ ਹੈ, ਇਹ ਸਾਰਾ ਡਿਜ਼ਾਈਨ ਫਾਰਮਰਸ ਨੂੰ ਖਤਮ ਕਰਨ ਦਾ ਹੈ, ਫਾਰਮਿੰਗ ਨੂੰ ਖਤਮ ਕਰਨ ਦਾ ਹੈ, ਛੋਟੇ ਫਾਰਮਰਸ ਨੂੰ ਖਤਮ ਕਰਨ ਦਾ, ਜਿਹੜੇ ਲੋਕੀ ਜਿਹੜੀ ਪ੍ਰੋਟੈਸਟਿੰਗ ਕਮਿਊਨਿਟੀ ਹੈ ਜਿਹੜੇ ਦੇਸ਼ ਲੜ ਸਕਦੀ ਹੈ ਉਹਨੂੰ ਖਤਮ ਕਰਨ ਦਾ। ਚਲੋ ਮੈਂ ਇੱਕ ਹੋਰ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ, ਅਸੀਂ ਆਖਰੀ ਹਿੱਸੇ ਵਿੱਚ ਹੋਵਾਂਗੇ ਕਿ ਸੁਪਰੀਮ ਕੋਰਟ ਕੋਲ ਸੰਕਟ ਦਾ ਹੱਲ ਹੈ, ਵਾਪਸ ਆ ਕੇ ਕੁਛ ਸਵਾਲ ਹੋਰ ਹੋਣਗੇ ਜ਼ਰੂਰ। ਤੁਹਾਡਾ ਸਵਾਲ ਇਹ ਪੁੱਛ ਰਹੇ ਹਾਂ, ਖੇਤੀ ਕਾਨੂੰਨਾਂ 'ਤੇ ਸੁਪਰੀਮ ਕੋਰਟ ਦੇ ਐਕਸ਼ਨ 'ਤੇ ਕੇਂਦਰ ਸਰਕਾਰ ਦਾ ਰਿਐਕਸ਼ਨ ਕੀ ਹੋਵੇਗਾ? ਤਾਲੀਵਾਲ ਸਾਹਿਬ, ਤੁਹਾਨੂੰ ਇਉਂ ਲੱਗਦਾ ਕਿ ਜਿਵੇਂ ਤੁਹਾਡੇ ਲੀਡਰ ਕਹਿੰਦੇ ਸੀਗੇ ਕਿ ਇਹ ਕਿਸਾਨ ਉੱਥੇ ਹੈ ਜਾਂ ਜਿਹੜੇ ਹਮਾਇਤੀ ਉੱਥੇ ਪਹੁੰਚੇ ਆ ਜਾਂ ਖੇਤ ਮਜ਼ਦੂਰ ਹੈ, ਇਹ ਉੱਥੇ ਪਿਕਨਿਕ ਮਨਾ ਰਹੇ ਆ, ਤਾਲੀਵਾਲ ਸਾਹਿਬ ਹੁਣ ਵੀ ਲੱਗਦਾ ਪਿਕਨਿਕ ਮਨਾ ਰਹੇ ਆ? ਦੇਖੋ, ਕਿਸੇ ਲੀਡਰ ਨੇ ਕੀ ਟਿੱਪਣੀ ਕੀਤੀ ਹੈ ਉਹਦਾ ਉਹ ਨਿੱਜੀ ਵਿਚਾਰ ਹੋ ਸਕਦਾ, ਪਾਰਟੀ ਦਾ ਵਿਚਾਰ ਨਹੀਂ, ਮੈਂ ਉਹਦੇ 'ਚ ਨਹੀਂ ਜਾਣਾ ਚਾਹੁੰਦਾ। ਉਹਨਾਂ ਨੇ ਆਪਦੇ ਪਿਕਨਿਕ ਦਾ ਜਿਹੜਾ ਵੀ, ਹੁਣ ਦੇਖੋ ਤੁਸੀਂ ਮੈਨੂੰ ਪਹਿਲਾਂ ਸਵਾਲ ਕੀਤਾ ਸੀਗਾ ਕਿ ਜਿਹੜਾ ਖਾਲਿਸਤਾਨੀ ਜਾਂ ਉਹਦੇ ਵਾਲਾ, ਜਿਹੜੇ ਵੀਡੀਓ ਮੀਡੀਆ ਦੇ ਵਿੱਚ ਵਾਇਰਲ ਹੋਏ ਉਹਦੇ ਆਧਾਰ ਤੇ ਮੀਡੀਆ ਨੇ ਆਪਦਾ ਪੱਖ ਬਣਾ ਲਿਆ, ਮੈਂ ਕੌਣ ਹੁੰਦਾ ਉਹਦੇ ਤੇ ਟਿੱਪਣੀ ਕਰਨ ਵਾਲਾ? ਮੀਡੀਆ ਨੇ ਬਣਾਇਆ ਨਾ ਪੱਖ। ਚਲੋ ਮੀਡੀਆ ਨੇ ਪੱਖ ਬਣਾਇਆ, ਠੀਕ ਹੈ ਤਾਲੀਵਾਲ ਸਾਹਿਬ, ਉੱਥੇ ਸ਼ਾਂਤੀ ਨਾਲ ਅੰਦੋਲਨ ਕਰ ਰਹੇ ਆ, ਮੇਰਾ ਇਹ ਮੰਨਣਾ ਕਿ ਕਿਸਾਨ ਸ਼ਾਂਤੀ ਨਾਲ ਅੰਦੋਲਨ ਕਰ ਰਹੇ ਆ, ਪਰ ਜਿਹੜੀਆਂ ਰਾਜਨੀਤਿਕ ਪਾਰਟੀਆਂ ਦੇ ਗੁੰਡੇ ਆ ਉਹ ਪੰਜਾਬ ਦੇ ਵਿੱਚ ਤੇ ਆਸੇ ਪਾਸੇ ਸਾਰੇ ਕਿਤੇ ਹੱਲਾ ਕਰ ਰਹੇ ਆ, ਸਾਡੇ ਤੇ ਵੀ ਹਮਲੇ ਕਰ ਰਹੇ ਆ, ਸਭ ਕੁਛ ਕਰ ਰਹੇ ਆ, ਕਿਉਂਕਿ ਉਹਨਾਂ ਦੀ ਜਿਹੜੀ ਜ਼ਮੀਨ ਆ ਨਾ ਉਹ ਖੁਸ ਰਹੀ ਹੈ। ਮੈਂ ਇੱਕ ਗੱਲੋਂ ਬੜਾ ਆਸਵੰਦ ਹੈ ਕਿ ਜਿਹੜਾ ਅੱਜ ਪੰਜਾਬ ਦਾ ਯੂਥ ਹੈ ਉਹ ਅੱਜ ਬੜਾ ਮਤਲਬ ਕਿ ਆਪਦੇ ਹੱਕਾਂ ਲਈ ਖੜਾ ਹੋ ਗਿਆ, ਜਿਸ ਨੂੰ ਨਸ਼ੇੜੀ ਕਿਹਾ ਗਿਆ ਸੀ, ਜਿਸ ਨੂੰ ਕਿਸੇ ਵੇਲੇ ਕਹਿੰਦੇ ਸੀਗੇ ਕਿ ਇਹ ਤਾਂ ਨਸ਼ੇ ਕਰਦਾ ਸੀ, ਯੂਥ ਤਾਂ ਖਤਮ ਹੋ ਗਿਆ, 70% ਯੂਥ ਹੀ ਹੈ ਨੀ,
ਅੱਜ ਉਹ ਯੂਥ ਜਿਹੜਾ ਹੈਗਾ ਜੇ ਉੱਥੇ ਗਿਆ ਤਾਂ ਸਾਡਾ ਸਾਰਾ ਫਰਜ ਬਣਦਾ ਕਿ ਆਪਾਂ ਖੇਤੀ ਪ੍ਰਤੀ ਪੱਕਾ ਕੋਈ ਐਸਾ ਕਾਨੂੰਨ ਲੈ ਕੇ ਆਈਏ ਕਿ ਸਾਡੇ ਪੰਜਾਬ 'ਚ ਖੁਦਕੁਸ਼ੀਆਂ ਬੰਦ ਹੋ ਜਾਣ, ਸਾਡੀ ਬਾਹਰ ਜਾਂਦੀ ਜਿਹੜੀ ਵਿਦੇਸ਼ਾਂ ਨੂੰ ਜਾਂਦੀ ਜਵਾਨੀ ਆ ਉਹ ਰੁਕ ਜੇ। धन्यवाद जी, जो पंजाब के यूथ बारे शब्द बोले जी, मैं धन्यवादी हाँ। एक होर मैं धन्यवाद करदा कि तुसी पंजाब नूं जागरूक किया, मैं धन्यवादी हाँ। मैं थोड़ा इस करके भी धन्यवादी हाँ, मंच इस करके भी धन्यवादी है, कांग्रेस ने पंजाब हरियाणा दे विच जिहड़ी फ्रिक्शन पाई सी, बीजेपी ने पंजाब हरियाणा दोनों नूं जोड़िया, मैं बहुत धन्यवादी हाँ तुहाडा। राहुल गांधी ने जिहड़ा इत्थे आ के 70% वाला बयान दिता सीगा, उदों बाद तुसीं वी एक रैली रखी सी अमृतसर जिहड़ी तुसीं बाद च कैंसल करती सीगी, मैं तुहाडा धन्यवादी हाँ। अज तुहानूं पंजाब दा यूथ नछेड़ी नहीं लगता। धालीवाल साहब हैलो, चलो मैं वापस आऊँगा, अखीर लै लूँगा तुहाडी टिप्पणी, मैं लै लूँगा। मैं ਸਵਾਲ ਨਹੀਂ ਮੈਨੂੰ ਸੁਣਿਆ ਜੀ, ਸਵਾਲ ਦੱਸਿਓ। ਸਵਾਲ ਨਹੀਂ ਮੈਂ ਕੀਤਾ ਸੀ, ਮੈਂ ਤੁਹਾਡਾ ਧੰਨਵਾਦ ਕੀਤਾ ਸੀਗਾ ਤਾਲੀਵਾਲ ਸਾਹਿਬ, ਧੰਨਵਾਦ ਜੀ, ਬਹੁਤ ਧੰਨਵਾਦ। ਹਾਂ ਮੈਂ ਤੁਹਾਡਾ ਧੰਨਵਾਦ ਵੀ ਕਰ ਦਿੰਦਾ ਹੁੰਦਾ। ਡਟ ਗਰਗ, ਡਟ ਗਰਗ ਇੱਕ ਆਖਰੀ ਸਵਾਲ ਤੁਹਾਡੇ ਤੋਂ ਮੈਂ ਲੈਣਾ ਚਾਹੁੰਦਾ ਡਟ ਗਰਗ, ਇੱਕ ਕਮੇਟੀ ਬਣਾਉਂਦਾ ਜਿਹੜਾ ਜ਼ਿਕਰ ਆ ਰਿਹਾ ਉਹ ਮੈਨੂੰ ਸਮਝਾਓ ਸਰ, ਕਮੇਟੀ ਦਾ ਜਿਹੜੀ ਅਸਲ ਵਿੱਚ ਚਰਚਾ ਇੱਥੇ ਸਾਡੇ ਸੱਥਾਂ ਵਿੱਚ ਚੱਲਦੀ, ਮੈਂ ਸਰ ਸੱਥਾਂ ਵਾਲੇ ਸਵਾਲ ਕਰਦਾ ਗਰਗ ਸਾਹਿਬ, ਉਹ ਕਹਿੰਦੇ ਕਮੇਟੀ ਦਾ ਮਤਲਬ ਹੁੰਦਾ ਕੰਮ ਮਿੱਟੀ, ਕੰਮ ਮਿੱਟੀ, ਕਮੇਟੀ ਦਾ ਮਤਲਬ ਹੁੰਦਾ ਕੰਮ ਮਿੱਟੀ, ਪਰ ਜਦੋਂ ਇਹ ਆਬਜ਼ਰਵੇਸ਼ਨ ਦੇ ਵਿੱਚ ਆਵੇ ਸਰ ਇਹ ਸ਼ਬਦ, ਉਹਦਾ ਸਰ ਮਤਲਬ ਕੀ ਸਮਝਿਆ ਜਾਵੇ, ਕਿਉਂਕਿ ਇਹ 'ਚ ਸਾਰੀਆਂ ਧਿਰਾਂ ਸ਼ਾਮਿਲ ਕਰਨਾ ਸਾਰੀਆਂ ਧਿਰਾਂ ਸ਼ਾਮਿਲ ਹੋਣਗੀਆਂ, ਸਰਕਾਰ ਵੱਲੋਂ ਵੀ, ਕਿਸਾਨ ਜਥੇਬੰਦੀਆਂ ਵੱਲੋਂ ਵੀ, ਹੋਰ ਸਟੇਕ ਹੋਲਡਰ ਵੀ ਆ ਜਿਹੜੇ। ਦੇਖੋ ਜਿੱਥੋਂ ਤੱਕ ਸਵਾਲ ਹੈ ਨਾ ਕਮੇਟੀ ਬਣਾਉਣ ਦਾ, ਕਮੇਟੀ ਬਣਾਉਣੀ ਹੈ, ਕਮੇਟੀਆਂ ਹਮੇਸ਼ਾ ਸਾਲਸ ਟਾਈਪ ਹੁੰਦੀਆਂ ਨੇ, ਕਮੇਟੀਆਂ ਕਦੇ ਆਪਾਂ ਕਿੰਨੀਆਂ ਕਮੇਟੀਆਂ ਪਾਣੀਆਂ ਤੇ ਹੋਰ 100 ਇਸ਼ੂ ਤੇ ਪੰਜਾਬੀ ਬੋਲਦੇ ਜਾਂ ਸਟੇਟਾਂ ਦੀ ਡਿਵੀਜ਼ਨ ਤੇ ਬਣੀਆਂ ਨੇ, ਇਹ ਕਮੇਟੀਆਂ ਇਹਦਾ ਮਸਲੇ ਦਾ ਹੱਲ ਨਹੀਂ ਹੁੰਦੀਆਂ, ਇਹਦੇ ਵਿੱਚ ਇਸ਼ੂ ਕਿੱਥੇ ਹੈ, ਇਸ਼ੂ ਜਿਵੇਂ ਬੈਂਸ ਸਾਹਿਬ ਨੇ ਬੜੇ ਸੋਹਣੇ ਤਰੀਕੇ ਨਾਲ, ਹਾਲਾਂਕਿ ਮੈਂ ਉਹ ਲਾਈਨ ਪੜ੍ਹ ਕੇ ਵੀ ਇਗਨੋਰ ਮਾਰੀ ਹੋਈ ਸੀ, ਅੱਜ ਇਹ ਫੋਕਸ ਕਰਤੀ ਇਹਨਾਂ ਨੇ ਕੰਟਰੈਕਟ ਲਾ ਹੁੰਦਾ ਅਤੇ ਕੰਟਰੈਕਟ ਵੈਲਿਡ ਹੈ ਜਾਂ ਨਹੀਂ, ਉਹਦੇ 'ਚ ਪਹਿਲੀ ਗੱਲ ਵੈਲਿਡਿਟੀ 'ਚ ਇਹ ਹੁੰਦਾ ਵੀ ਕੰਟਰੈਕਟ ਦੇ ਵਾਸਤੇ ਕਾਨੂੰਨ ਜਾਂ ਕੰਟਰੈਕਟ ਕੌਣ ਕਰ ਸਕਦਾ, ਸੋ ਕੰਟਰੈਕਟ ਵਾਸਤੇ ਜੇ ਕੇਂਦਰ ਕਾਨੂੰਨ ਐਗਰੀਕਲਚਰ ਦੇ ਕੰਟਰੈਕਟ ਵਾਸਤੇ ਨਹੀਂ ਕਰ ਸਕਦੀ, ਹੋਰ ਕੋਈ ਤੁਸੀਂ ਜ਼ਮੀਨ ਟਰੱਕ ਦਾ ਕੰਟਰੈਕਟ ਕਰਨਾ ਕਰ ਲਓ, ਜੇ ਉਹ ਕੰਟਰੈਕਟ ਕਰਨ ਜ਼ਮੀਨ ਦਾ ਕੰਟਰੈਕਟ ਕਰਨ ਵਾਸਤੇ ਸਰਕਾਰ ਕੋਲ, ਭਾਰਤ ਸਰਕਾਰ ਕੋਲ ਕੋਈ ਅਧਿਕਾਰ ਹੀ ਨਹੀਂ, ਉਹ ਠੇਕਾ ਖੇਤੀ ਕਾਨੂੰਨ ਬਣਾ ਦਿੰਦੀ ਹੈ, ਜੇ ਭਾਰਤ ਸਰਕਾਰ ਕੋਲ ਖੇਤੀ ਜਿਨਸਾਂ ਦੀ ਮਾਰਕੀਟਿੰਗ ਦਾ ਅਧਿਕਾਰ ਹੀ ਨਹੀਂ, ਉਹਨੂੰ ਵਪਾਰ ਕਹਿ ਕੇ ਫੂਡ ਸਟਾਫ ਦਾ ਕਾਨੂੰਨ ਬਣਾ ਦਿੰਦੀ ਹੈ, ਜੇ ਭਾਰਤ ਸਰਕਾਰ ਕੋਲ ਸੰਵਿਧਾਨ ਜ਼ਖੀਰੇਬਾਜ਼ੀ ਅਲਾਓ ਕਰਨ ਦਾ ਅਧਿਕਾਰ ਹੀ ਨਹੀਂ ਦਿੱਤਾ, ਅੱਜ ਤੱਕ ਨਹੀਂ ਦਿੱਤਾ, ਅਤੇ ਕੀਮਤਾਂ ਜਿੰਨੀਆਂ ਮਰਜ਼ੀ ਚੜ੍ਹਾਉਣ ਦਾ ਜਾਂ ਥੁੜ ਪੈਦਾ ਕਰਨ ਦਾ, ਅਤੇ ਉਹ ਕਾਨੂੰਨ ਬਣਾਉਂਦੇ ਆ, ਕਿੰਨੇ ਕਾਨੂੰਨ ਜਿਹੜੇ ਨੇ ਜਦ ਸੰਵਿਧਾਨ ਦੇ ਉਲਟੀ ਨੇ, ਜਾਂ ਤਾਂ ਸਨਮਾਨਯੋਗ ਸੁਪਰੀਮ ਕੋਰਟ ਸਟੇ ਕਰਕੇ ਕਮੇਟੀ ਬਣਾਉਣ ਦੀ ਬਜਾਏ ਇਸ ਗੱਲ ਦੇ ਉੱਤੇ ਇਹਦੀ ਵੈਲਿਡਿਟੀ ਦੇ ਉੱਤੇ ਫੈਸਲਾ ਲੈ ਲਏ, ਦੂਜੀ ਗੱਲ ਵੈਲਿਡਿਟੀ ਬੜੀ, ਉਹ ਤਾਂ ਜੱਜ ਸਾਹਿਬ ਤਾਂ ਬੜੇ ਕਾਨੂੰਨ ਦੇ ਮਾਹਰ, ਪਹਿਲਾਂ ਵਕੀਲ ਰਹੇ ਹੁੰਦੇ ਨੇ, ਫਿਰ ਜੱਜ ਕਈ ਵਾਰ ਹਾਈ ਕੋਰਟਾਂ ਦੇ, ਫਿਰ ਸੁਪਰੀਮ ਕੋਰਟ ਦੇ, ਉਹਨਾਂ ਨੂੰ ਤਾਂ ਤਜਰਬਾ ਬਹੁਤ ਹੁੰਦਾ, ਸੋ ਉਹ ਦੇਖ ਲੈਣਾ ਆਪ ਹੀ ਦੇਖ ਕੇ, ਅਸੀਂ ਕਈ ਵਾਰੀ ਫੈਸਲੇ ਕਰਦੇ ਹਾਂ, ਮੈਂ ਐਜ਼ ਏ ਐਗਜ਼ੈਕਟਿਵ ਅਫਸਰ ਬਹੁਤ ਵਾਰੀ ਫੈਸਲਾ ਕਰਿਆ ਵੀ ਯਾਰ ਕਾਨੂੰਨ ਆਹ ਕਹਿੰਦਾ ਬੰਦੇ ਦੀ ਆਹ ਮੰਗ, ਆ ਫੈਸਲਾ ਕਰ ਦਿਓ, ਸੋ ਇਸ ਕਰਕੇ ਸੁਣਵਾਈ ਦੀ ਉਦੋਂ ਲੋੜ ਹੁੰਦੀ ਹੈ ਜ਼ਿਆਦਾ ਜਦ ਦੋ ਧਿਰਾਂ ਦੇ ਵਿੱਚ ਤੁਹਾਨੂੰ ਆਪ ਨੂੰ ਜਿਹੜਾ ਫੈਸਲਾ ਕਰਨ ਵਾਲਾ ਉਹਨੂੰ ਉਨੀ ਕਲੈਰਿਟੀ ਕਾਨੂੰਨ ਦੀ ਨਾ ਹੋਵੇ, ਬਾਕੀ ਥੋੜ੍ਹੀ ਸੁਣਵਾਈ ਨਾਲ ਸਰ ਜਾਂਦਾ। ਹੁਣ ਕਮੇਟੀਆਂ ਨੇ ਜਿਹੜੀਆਂ, ਕਮੇਟੀ ਤਾਂ ਪਾਣੀ 'ਚ ਮਧਾਣੀ ਹੁੰਦਾ, ਅਸੀਂ ਕਹਿੰਦੇ ਹਾਂ ਵੀ ਜਦ ਮੀਟਿੰਗ ਈਟਿੰਗ ਚੀਟਿੰਗ ਸਰਕਾਰ 'ਚ ਇੱਕ ਆਮ ਹੀ ਬਣਿਆ ਹੋਇਆ, ਕਮੇਟੀ ਇੱਕ ਮੀਟਿੰਗ ਕਰੇਗੀ, ਕਮੇਟੀਆਂ ਬੜੀਆਂ ਬਣੀਆਂ ਹੋਈਆਂ ਨੇ, ਸਾਰੀਆਂ ਮੇਲ ਕਮੇਟੀਆਂ ਹੋਰ ਕਮੇਟੀਆਂ ਹੀ ਨੇ ਨਾ, ਕਈ ਸੁਸਾਇਟੀਆਂ ਕਮੇਟੀ, ਸੋ ਕਮੇਟੀਆਂ ਇਹ ਮਸਲੇ ਨੂੰ ਹੱਲ ਨਹੀਂ ਕਰ ਸਕਣਗੀਆਂ, ਇਹ 'ਚ ਜਿੰਨੇ ਮਰਜ਼ੀ ਮਾਹਰ ਪਾ ਲਓ, ਜਿੰਨੇ ਮਰਜ਼ੀ ਧਿਰਾਂ ਦੇ ਬੰਦੇ ਪਾ ਲਓ, ਇਹ ਜਿਹੜਾ ਪਾਣੀ 'ਚ ਵਧਾਣੀ ਪੈ ਜਾਏਗੀ। ਡਟ ਕਰ ਇੱਕ ਲਾਈਨ ਦੇ ਵਿੱਚ ਮੈਨੂੰ ਤੁਸੀਂ ਦੱਸ ਸਕਦੇ ਹੋ, ਕਿਸਾਨ ਜਥੇਬੰਦੀਆਂ ਇੱਕ ਕਮੇਟੀ ਵਾਲੀ ਪ੍ਰਪੋਜ਼ਲ ਖਾਰਜ ਕਰ ਸਕਦੀਆਂ, ਤੁਸੀਂ ਇਹ ਕਹਿਣਾ ਚਾਹ ਰਹੇ ਹੋ? ਦੇਖੋ ਮੈਨੂੰ ਨਹੀਂ ਪਤਾ, ਉਹ ਤਾਂ ਕਿਸਾਨ ਜਥੇਬੰਦੀਆਂ ਦਾ ਫੈਸਲਾ ਹੋਊਗਾ, ਪਰ ਮੈਨੂੰ ਐਂ ਲੱਗਦਾ ਵੀ ਜਿਹੜੀ ਕਮੇਟੀ ਬਣਾਉਣਾ ਹੈ ਆਪਣੇ ਆਪ ਦੇ ਵਿੱਚ ਕੋਈ ਬਹੁਤਾ ਵਧੀਆ ਨਹੀਂ, ਸੁਪਰੀਮ ਕੋਰਟ ਨੂੰ ਇਹ ਗੱਲ ਦੀ, ਸੁਪਰੀਮ ਕੋਰਟ ਨੇ ਤਾਂ ਜ਼ਿਆਦਾ ਫੈਸਲਾ ਕਾਨੂੰਨ ਮੁਤਾਬਕ ਕਰਨਾ, ਕਮੇਟੀ ਦੀ ਮੈਨੂੰ ਨਹੀਂ ਲੱਗਦਾ, ਸਰਕਾਰ ਕੋਈ ਬਣਾਵੇ ਕਮੇਟੀ ਕੁਛ ਕਹੇ ਉਹਨੂੰ ਰੱਦੀ ਕਰ ਚੁੱਕੀਆਂ ਨੇ, ਫਿਰ ਸੁਪਰੀਮ ਕੋਰਟ ਕਾਹਨੂੰ ਇਸ ਚੱਕਰ 'ਚ ਪੈਣਾ ਚਾਹੀਦਾ, ਮੈਨੂੰ ਇਹ ਲੱਗਦਾ, ਬਾਕੀ ਤਾਂ ਕਿਸਾਨ ਜਥੇਬੰਦੀਆਂ ਜਾਣਦੀਆਂ ਨੇ। ਠੀਕ ਹੈ ਬੈਂਸ ਸਾਹਿਬ, ਸਰ ਮੈਨੂੰ ਇੱਕ ਚੀਜ਼ ਥੋੜ੍ਹੀ ਤੁਸੀਂ ਸਮਝਾ ਸਕਦੇ ਹੋ ਸਰ, ਮੈਨੂੰ ਸਮਝ ਨਹੀਂ ਆ ਰਹੀ ਇਹ ਸਰ ਜਿਹੜੀ ਹੀਅਰਿੰਗ ਹੋ ਰਹੀ ਹੈ, ਪ੍ਰੋਸੀਡਿੰਗ ਹੋ ਰਹੀ ਹੈ, ਇਹ ਸਰ ਐਜੀਟੇਸ਼ਨ 'ਤੇ ਫੋਕਸ ਕੀਤਾ ਜਾ ਰਿਹਾ ਜਾਂ ਲਾਸਟ 'ਤੇ ਫੋਕਸ ਕੀਤਾ ਜਾ ਰਿਹਾ ਸਰ?
देखो पिछली हियरिंग ते सुप्रीम कोर्ट ने कहा कि ਅਸੀਂ ਲਾਜ਼ ਬਾਰੇ ਨਹੀਂ ਕਰਾਂਗੇ ਅਸੀਂ ਸਿਰਫ ਪ੍ਰੋਟੈਸਟ ਬਾਰੇ ਗੱਲ ਕਰਾਂਗੇ ਅੱਜ ਦੀ ਹਿਅਰਿੰਗ ਵਿੱਚ ਉਹਨਾਂ ਨੇ ਸਪਸ਼ਟ ਕਰਤਾ ਕਿ ਲਾਜ਼ ਬਾਰੇ ਵੀ ਗੱਲ ਹੋਏਗੀ ਕਿਉਂਕਿ ਕਈ ਤਰ੍ਹਾਂ ਦੀਆਂ ਪਟੀਸ਼ਨਾਂ ਪੈ ਗਈਆਂ ਕੋਈ ਕਹਿੰਦਾ ਇੰਪਲੀਮੈਂਟ ਕਰੋ ਕੋਈ ਕਹਿੰਦਾ ਲਾਜ਼ ਅਨਸੰਵਿਧਾਨਿਕ ਹੈ ਸੰਵਿਧਾਨਿਕ ਨੂੰ ਖਾਰਜ ਕਰੋ ਕੋਈ ਕਹਿੰਦਾ ਤੁਸੀਂ ਪ੍ਰੋਟੈਸਟਰਸ ਨੂੰ ਖਤਮ ਕਰੋ ਸਾਨੂੰ ਇਨਕਨਵੀਨੈਂਸ ਹੋ ਰਹੀ ਹੈ ਤਾਂ ਕਿਉਂਕਿ ਹੁਣ ਮੁੱਦੇ ਸਾਰੇ ਆ ਗਏ ਤਾਂ ਸੁਪਰੀਮ ਕੋਰਟ ਨੂੰ ਨਜ਼ਰ ਅੰਦਾਜ਼ ਨਹੀਂ ਕਰ ਸਕਦਾ ਬਟ ਗੱਲ ਗਰਗ ਸਾਹਿਬ ਦੀ ਬਿਲਕੁਲ ਠੀਕ ਸੰਵਿਧਾਨ ਤੁਹਾਡੀ ਕੰਪੀਟੈਂਸ ਹੋਵੇ ਚਾਹੇ ਤੁਹਾਡੀ ਕੰਪੀਟੈਂਸ ਹੀ ਨਹੀਂ ਹੈ ਫਿਰ ਕੀ ਚੰਗਾ ਤੇ ਕੀ ਮਾੜਾ ਫਿਰ ਕੀ ਕਲੋਜ਼ ਵਾਈਜ਼ ਤੇ ਨਹੀਂ ਕਲੋਜ਼ ਵਾਈਜ਼ ਜਦੋਂ ਇਹ ਵਿਜ਼ਡਮ ਦੇ ਵਿੱਚ ਉਹਨਾਂ ਨੇ ਦਿੱਤਾ ਹੀ ਅਧਿਕਾਰ ਸਟੇਟ ਲੈਜਿਸਲੇਚਰ ਨੂੰ ਹੈ ਸਰਕਾਰ ਗਵਰਨਮੈਂਟ ਜਿਹੜੀਆਂ ਸਟੇਟ ਗਵਰਨਮੈਂਟਸ ਨੂੰ ਦਿੱਤਾ ਹੈ ਸਟੇਟ ਲੈਜਿਸਲੇਚਰ ਨੂੰ ਦਿੱਤਾ ਹੈ ਸਟੇਟ ਅਸੈਂਬਲੀ ਨੂੰ ਦਿੱਤਾ ਹੈ ਤਾਂ ਪਾਰਲੀਮੈਂਟ ਉੱਥੇ ਜ਼ਰੂਰਤ ਹੀ ਕਿੱਦਾਂ ਕਰ ਰਹੀ ਹੈ ਇਹ ਅਲਟੀਮੇਟਲੀ ਤਾਂ ਜਿਹੜਾ ਬੇਸਿਕ ਸਟਰਕਚਰ ਦਾ ਸਵਾਲ ਹੈ ਸੰਵਿਧਾਨ ਦੇ ਵਿੱਚ ਬੇਸਿਕ ਬੈਲੈਂਸ ਆਫ ਪਾਵਰ ਹੈ ਸੰਵਿਧਾਨ ਦੇ ਵਿੱਚ ਕਿਹਾ ਹੈ ਕਿ ਜ਼ਮੀਨ ਦੇ ਨਾਲ ਲੱਗਦੇ ਸਾਰੇ ਮਾਮਲੇ ਸਟੇਟ ਗਵਰਨਮੈਂਟ ਪੰਚਾਇਤ ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ ਹੈ ਸੈਂਟਰ ਗਵਰਨਮੈਂਟ ਨੂੰ ਕੀ ਪਤਾ ਪੰਚਾਇਤ ਦੇ ਥੱਲੇ ਜ਼ਮੀਨਾਂ ਦੇ ਵਿੱਚ ਐਗਰੀਕਲਚਰ ਫਾਰਮਰ ਦੇ ਕੀ ਲੈਣਾ ਦੇਣਾ ਸਰਕਾਰ ਨੂੰ ਜਿਹੜੀ ਪਾਰਲੀਮੈਂਟ ਨੂੰ ਤਾਂ ਜਿਹੜੇ ਬਹੁਤ ਵੱਡੇ ਨੈਸ਼ਨਲ ਡਿਫੈਂਸ ਬਾਕੀ ਮਾਮਲੇ ਧਿਆਨ ਦੇਣ ਇੰਟਰ ਸਟੇਟ ਦੇ ਵਿੱਚ ਹੋਰ ਟਰੈਵਲ ਦੇ ਵਿੱਚ ਕਰਨ ਇਹ ਜਿਹੜਾ ਕਿਸਾਨੀ ਦਾ ਮੁੱਦਾ ਬਿਲਕੁਲ ਗਰੀਬੀ ਨਾਲ ਗ੍ਰਾਸਰੂਟ ਵਰਕਰਸ ਨਾਲ ਔਰ ਜਿਹੜਾ ਹਰ ਪਰਿਵਾਰ ਨੂੰ ਟੱਚ ਕਰਦਾ ਹੈ ਉਹ ਤਾਂ ਸਭ ਤੋਂ ਵੱਡੇ ਅਧਿਕਾਰ ਜਾਂ ਪੰਚਾਇਤ ਕੋਲ ਹੋਣੇ ਚਾਹੀਦੇ ਜਾਂ ਸਟੇਟ ਗਵਰਨਮੈਂਟ ਕੋਲ ਔਰ ਬਿਲਕੁਲ ਠੀਕ ਇਸੇ ਲਈ ਦਿੱਤੇ ਹੈ ਠੀਕ ਹੈ ਇੱਕ ਆਖਰੀ ਸਵਾਲ ਬੈਂਸ ਸਾਹਿਬ ਇੱਕ ਆਖਰੀ ਸਵਾਲ ਕਰਨਾ ਚਾਹੁੰਦਾ ਤੁਹਾਨੂੰ ਜਿਸ ਤਰੀਕੇ ਨਾਲ ਕਿਸਾਨ ਜਥੇਬੰਦੀਆਂ ਪਹਿਲਾਂ ਕਹਿੰਦੀਆਂ ਕਿ ਅਸੀਂ ਸੁਪਰੀਮ ਕੋਰਟ ਵਿੱਚ ਨਹੀਂ ਜਾਵਾਂਗੇ ਸੜਕ ਤੇ ਬੈਠੇ ਹਾਂ ਅਸੀਂ ਮਾਮਲੇ ਦਾ ਹੱਲ ਚਾਹੁੰਦੇ ਹਾਂ ਜਦੋਂ ਸੂਬਾ ਸਰਕਾਰਾਂ ਤੇ ਪ੍ਰੈਸ਼ਰ ਬਿਲਡ ਅਪ ਸਿਆਸਤ ਕਰਦੀ ਪਈ ਹੋਵੇ ਕਿ ਤੁਸੀਂ ਸੁਪਰੀਮ ਕੋਰਟ ਵਿੱਚ ਜਾਣ ਬਾਰੇ ਕਹਿ ਰਹੇ ਸੀ ਤੁਸੀਂ ਗਏ ਕਿਉਂ ਨਹੀਂ ਗਏ ਇੱਥੇ ਪੰਜਾਬ ਸਰਕਾਰ ਤੇ ਵੀ ਪ੍ਰੈਸ਼ਰ ਹੈ ਕੈਪਟਨ ਅਮਰਿੰਦਰ ਸਿੰਘ ਨੂੰ ਜਵਾਬ ਦੇਣਾ ਪੈ ਰਿਹਾ ਕਿ ਸੂਬਾ ਸਰਕਾਰ ਜੇ ਉੱਥੇ ਜਾਂਦੀ ਹੈ ਸੁਪਰੀਮ ਕੋਰਟ ਦੇ ਵਿੱਚ ਉਹ ਇਸ ਅੰਦੋਲਨ ਨੂੰ ਤਾਰ ਪੀੜੋ ਤਾਂ ਨਹੀਂ ਕਰ ਦੇਵੇਗਾ ਇਹ ਕੋਸ਼ਿਸ਼ ਜਾਂ ਸੂਬਾ ਸਰਕਾਰ ਦੇ ਵੱਲੋਂ ਜੇ ਪਟੀਸ਼ਨ ਪਾਈ ਜਾਂਦੀ ਹੈ ਤਾਂ ਉਹਦਾ ਪ੍ਰਭਾਵ ਹੈ ਸੁਪਰੀਮ ਕੋਰਟ ਤੇ ਪਊਗਾ ਇਹ ਸਾਰੀਆਂ ਸੁਣਵਾਈਆਂ ਦੇ ਦੌਰਾਨ ਬੈਂਸ ਸਾਹਿਬ ਤੁਹਾਡੀ ਰਾਏ ਕੀ ਹੈ ਇੱਕ ਆਖਰੀ ਸਵਾਲ ਮੇਰੇ ਸਰਕਾਰ ਸਟੇਟ ਗਵਰਨਮੈਂਟਸ ਨੂੰ ਜਾਣਾ ਚਾਹੀਦਾ ਹੈ ਕਿਉਂਕਿ ਸਟੇਟ ਗਵਰਨਮੈਂਟਸ ਦੇ ਆਪਣੇ ਅਧਿਕਾਰ ਦਾ ਮਾਮਲਾ ਹੈ ਇਹ ਫੈਡਰਲ ਸਟਰਕਚਰ ਦਾ ਮਾਮਲਾ ਸਟੇਟ ਗਵਰਨਮੈਂਟ ਹਮੇਸ਼ਾ ਰੌਲਾ ਪਾਉਂਦੇ ਸੀ ਕਿ ਸਾਡੀ ਪਾਵਰ ਬਹੁਤ ਘੱਟ ਹੋ ਗਈ ਹੈ ਸੈਂਟਰਲ ਗਵਰਨਮੈਂਟ ਸੈਂਟਰਲਾਈਜ਼ ਸਿਸਟਮ ਬਣਾ ਰਹੀ ਹੈ ਫੈਡਰਲ ਸਿਸਟਮ ਘੱਟ ਰਿਹਾ ਟੁੱਟ ਰਿਹਾ ਤਾਂ ਸਟੇਟ ਗਵਰਨਮੈਂਟਸ ਨੂੰ ਪਾਰਟਿਸਪੇਟ ਕਰਕੇ ਇੰਟਰਵੀਨ ਕਰਨਾ ਚਾਹੀਦਾ ਬੈਂਸ ਸਾਹਿਬ ਤੁਹਾਨੂੰ ਲੱਗਦਾ ਕਿ ਕੋਈ ਸਟੇਟ ਗਵਰਨਮੈਂਟ ਫੈਡਰਲ ਸਟਰਕਚਰ ਦਾ ਮੁੱਦਾ ਚੱਕਦੀ ਪਈ ਹੈ ਸਰ ਇਹ ਤਾਂ ਕਿਸਾਨ ਜਥੇਬੰਦੀਆਂ ਨੇ ਪਹਿਲ ਕੀਤੀ ਹੈ ਫੈਡਰਲ ਸਟਰਕਚਰ ਦੀ ਗੱਲ ਕਰ ਰਹੀਆਂ ਉਹ ਨਹੀਂ ਸ਼੍ਰੋਮਣੀ ਅਕਾਲੀ ਦਲ ਜਦੋਂ ਵੀ ਲੋੜ ਪੈਂਦੀ ਹੈ ਇਹ ਮੁੱਦਾ ਉਠਾਉਂਦਾ ਹੈ ਸਰ ਲੋੜ ਪੈਂਦੀ ਤੇ ਹੈ ਨਾ ਲੋੜ ਪੈਂਦੀ ਸਰ ਸ਼ੰਭੂ ਬਾਰਡਰ ਤੋਂ ਬਾਅਦ ਭੁੱਲ ਜਾਂਦੇ ਆ ਸਰ ਮਾਫ ਕਰਨਾ ਬੈਂਸ ਸਾਹਿਬ ਠੀਕ ਹੈ ਬਟ ਤਾਮਿਲਨਾਡੂ ਵਿੱਚ ਮੁੱਦਾ ਬੜੀ ਦੇਰ ਤੱਕ ਭਗਦਾ ਰਿਹਾ ਸਾਰੀਆਂ ਦ੍ਰਾਵਿਡਾ ਮੁਨੇਤਰਮ ਕੱਛਮ ਪਾਰਟੀਆਂ ਨੇ ਫੈਡਰਲ ਸਟਰਕਚਰ ਦਾ ਮੁੱਦਾ ਬੜਾ ਸਟਰੋਂਗਲੀ ਉਠਾਇਆ ਸੀ ਉਹਨਾਂ ਨੇ ਸਭ ਤੋਂ ਪਹਿਲਾਂ ਨਾਰਾ ਲਾਇਆ ਸੀ ਕਿ ਜੇ ਤੁਸੀਂ ਹਿੰਦੀ ਲਾਓਗੇ ਅਸੀਂ ਅਲੱਗ ਹੋ ਜਾਵਾਂਗੇ ਚਲੋ ਸਾਡੇ ਸਿੱਖਾਂ ਦੇ ਸਿਰ ਪੈ ਗਿਆ ਲਾਇਆ ਨਾਰਾ ਤਾਮਿਲਨਾਡੂ ਵੀ ਸੀ ਆਇਆ ਚਲੋ ਇੱਕ ਆਖਰੀ ਸਵਾਲ ਧਾਲੀਵਾਲ ਸਾਹਿਬ ਤੁਹਾਨੂੰ ਧਾਲੀਵਾਲ ਸਾਹਿਬ ਤੁਹਾਨੂੰ ਲੱਗਦਾ ਕਿ ਸੰਘੀ ਢਾਂਚੇ ਤੇ ਹਮਲਾ ਹੈ ਬਿਲਕੁਲ ਬਿਲਕੁਲ ਫੈਡਰਲ ਸਟਰਕਚਰ ਦਾ ਤਾਂ ਬੇਸਿਕਲੀ ਸਾਰੇ ਸੰਵਿਧਾਨ ਦੀ ਬੇਇੱਜ਼ਤੀ ਹੈ ਉਹ ਮਰਿਆਦਾ ਸੰਵਿਧਾਨ ਦੀ ਮਰਿਆਦਾ ਨੂੰ ਮੰਨ ਹੀ ਨਹੀਂ ਰਹੇ ਠੀਕ ਠੀਕ ਉਹਨਾਂ ਦੇ ਨਜ਼ਰ ਵਿੱਚ ਸੰਵਿਧਾਨ ਇੱਜ਼ਤ ਜੋ ਡਾਕੂਮੈਂਟ ਹੀ ਨਹੀਂ ਹੈ ਠੀਕ ਹੈ ਧਾਲੀਵਾਲ ਸਾਹਿਬ ਇੱਕ ਆਖਰੀ ਸਵਾਲ ਤੁਹਾਨੂੰ ਲੱਗਦਾ ਹੈ ਸੰਘੀ ਢਾਂਚੇ ਤੇ ਅਟੈਕ ਹੈਗਾ ਧਾਲੀਵਾਲ ਸਾਹਿਬ ਦੇਖੋ ਮੇਰਾ ਮੰਨਣਾ ਇਹ ਹੈਗਾ ਕਿ ਜਦੋਂ ਸਾਨੂੰ ਅਸੀਂ ਜੋ ਚੋਣ ਮੈਨੀਫੈਸਟੋ 'ਚ ਅਸੀਂ ਲਿਖਿਆ ਸੀ ਔਰ ਸਾਨੂੰ ਲੋਕਾਂ ਨੇ ਵੋਟਾਂ ਪਾਈਆਂ 400 ਦੇ ਕਰੀਬ ਸਾਡੇ ਕੋਲ ਐਮ ਪੀ ਹਨ ਤਾਂ ਅਸੀਂ ਆਪਦੇ ਮੈਨੀਫੈਸਟੋ ਦੇ ਅਨੁਸਾਰ ਕੰਮ ਕਰ ਰਹੇ ਹਾਂ ਉਹਦੇ 'ਚ ਕਿਸੇ ਦੇ ਹਮਲਾ ਜਾਂ ਕਿਸ ਤਰ੍ਹਾਂ ਦੇ ਸ਼ਬਦ ਆਪਾਂ ਨੂੰ ਨਹੀਂ ਵਰਤਣੇ ਚਾਹੀਦੇ ਜਿਹੜੀ ਜਿਹੜੀ ਚੀਜ਼ ਅਸੀਂ ਔਰ ਜਿਹੜੀਆਂ ਦੂਜੀਆਂ ਪਾਰਟੀਆਂ ਉਹਨਾਂ ਨੇ ਇਹ ਸਾਰਾ ਕੁਛ ਹੀ ਆਪਦੇ ਮੈਨੀਫੈਸਟੋ 'ਚ ਦਿੱਤਾ ਸੀ ਆਮ ਆਦਮੀ ਪਾਰਟੀ ਨੇ ਕਾਂਗਰਸ ਨੇ ਸਭ ਕੁਛ ਲਿਖਿਆ ਆਪਾਂ ਮੈਨੀਫੈਸਟੋ ਤੇ ਆ ਜਾਂਦੇ ਹਾਂ ਧਾਲੀਵਾਲ ਸਾਹਿਬ ਜਿਹੜੇ ਤੁਹਾਡੇ ਭਾਈਵਾਲ ਆ ਸਰ ਉਹਨਾਂ ਨੂੰ ਵੀ ਪੁੱਛ ਲਿਆ ਕਰੋ ਕਦੇ ਉਹ ਸੰਘੀ ਢਾਂਚੇ ਤੇ ਹਮਲਾ ਬੋਲੀ ਜਾਂਦੇ ਹਨ ਜਦੋਂ ਤੱਕ ਤੁਹਾਡੇ ਨਾਲ ਸੀ ਸਰ ਉਦੋਂ ਨਹੀਂ ਲੱਗਦਾ ਸੀ ਉਹਨਾਂ ਨੂੰ ਹੁਣ ਲੱਗਦਾ ਪਿਆ ਭਾਈਵਾਲ ਵਾਲੇ ਤਾਂ ਵੀਡੀਓ ਪਏ ਆ ਭਾਈਵਾਲ ਪਹਿਲਾਂ ਕਹਿੰਦੇ ਸੀਗੇ ਕਿ ਇਹ ਬਹੁਤ ਅੱਛੇ ਕਾਨੂੰਨ ਆ ਮੈਂ ਨਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਬਹੁਤ ਕਰੀਬੀ ਕੰਮ ਕੀਤਾ ਔਰ ਸਰਦਾਰ ਬਾਦਲ ਜਿਹੜੇ ਬੜੇ ਮਤਲਬ ਅਗਰੈਸਿਵ ਲੀਡਰ ਆ ਇਨਵੈਸਟਮੈਂਟ ਲਿਆਉਣ ਦੇ ਮਾਮਲੇ 'ਚ ਉਹਨਾਂ ਨੂੰ ਪਤਾ ਹੈ ਗੱਲ ਦਾ ਕਿ ਕਾਨੂੰਨ ਜਿਹੜੇ ਹੈਗੇ ਆ ਇਹ ਪੰਜਾਬ ਦੇ ਵੀ ਹੱਕ 'ਚ ਹੈ ਫਾਰਮਰ ਦੇ ਵੀ ਹੱਕ 'ਚ ਹੈ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨਾਂ ਦੇ ਹੱਕ ਤੁਸੀਂ ਇਹ ਗੱਲ ਕਹਿ ਕੇ ਸਰ ਪੂਰੇ ਪੰਜਾਬ ਦੀ ਬੇਇੱਜ਼ਤੀ ਕਰਦੇ ਪਏ ਹੋ ਪੰਜਾਬ ਦੇ ਹੱਕ ਵਿੱਚੋਂ ਪੰਜਾਬ ਸਰ ਬੇਵਕੂਫ ਹੋ ਤੇ ਬੈਠਾ ਸਰ ਇਹ ਹੁਣ ਫੈਸਲਾ ਜਿਹੜਾ ਹੈਗਾ ਇਹ ਤਾਂ ਸਾਡੀਆਂ ਕਿਸਾਨ ਧਾਲੀਵਾਲ ਸਾਹਿਬ ਫਿਰ ਤੁਸੀਂ ਕਹਿੰਦੇ ਲੋਕ ਤੁਹਾਡੇ ਵਿਰੁੱਧ ਉੱਥੇ ਬੈਠਾ ਕਹਿ ਕੇ ਤੁਸੀਂ ਜਿਹੜਾ ਹੈਗਾ ਸਾਰਾ ਪੰਜਾਬ ਉੱਥੇ ਬੈਠਾ ਕਹਿ ਕੇ ਜਿਹੜਾ ਹੈਗਾ ਨਾ ਤੁਸੀਂ ਇਸ ਗੱਲ ਨੂੰ ਬਣਾ ਰਹੇ ਹੋ ਵੀ ਸਾਰੇ ਪੰਜਾਬ ਨੂੰ ਜਿਹੜਾ ਹੈਗਾ ਪੂਰਾ ਉਹ ਹੈਗਾ ਸਰ ਸਾਰਾ ਪੰਜਾਬ ਬੈਠਾ ਧਾਲੀਵਾਲ ਸਾਹਿਬ ਸਾਰਾ ਪੰਜਾਬ ਬੈਠਾ ਸਰ ਆਪਦੇ ਮੱਲੇ 'ਚ ਪੁੱਛ ਕੇ ਦੇਖ ਲਿਓ ਤੁਸੀਂ ਬਹੁਤ ਬਹੁਤ ਧੰਨਵਾਦ ਤੁਸੀਂ ਮੇਰੀ ਗੱਲ ਤਾਂ ਮੰਨੀ ਨਹੀਂ ਮੈਨੂੰ ਪਤਾ ਬਹੁਤ ਧੰਨਵਾਦ ਧਾਲੀਵਾਲ ਸਾਹਿਬ ਤੁਹਾਡਾ ਡਾਟਾ ਕਰ ਤੁਹਾਡਾ ਹੀ ਬਹੁਤ ਧੰਨਵਾਦ ਬੈਂਸ ਸਾਹਿਬ ਤੁਹਾਡਾ ਹੀ ਬਹੁਤ ਧੰਨਵਾਦ
उन्होंने किया जिन्होंने संविधान बारे भी पता, जिन्होंने कानून बारे भी पता, तो उन्होंने सानू ये जवाब दिता है कि सुप्रीम कोर्ट को संकट का हल है। वो सुप्रीम कोर्ट है इस प्रोसीडिंग दे विच, इस ऑब्जरवेशन दे विच जिहड़ी उन्होंने लास्ट की गल की हैगी है कि लास्ट ते कोई टिप्पणी करदा जदों साडे कोले फाइनल सुप्रीम कोर्ट दीआं टिप्पणियां, सुप्रीम कोर्ट का कमेंट, सुप्रीम कोर्ट का फैसला आ जाएगा, उस ते दोबारा बहस करांगे। पर सुप्रीम कोर्ट कोले संकट का हल है, ये मार कह रहे हैं जिहड़े साडे कोले बैठे। बहुत धन्यवाद।